सत श्री अकाल जी सारे नूं पॉलिटी लैक्चर सीरीज दे विच तुहाडा सारिआं दा स्वागत हैगा। इस सबजैक्ट दे विच आपां संविधान दा पार्ट 5वां डिस्कस कर रहे सीगे, यानी कि यूनियन गवर्नमेंट बारे पढ़ रहे सी। ते उहदे विच आपां ने यूनियन एग्जैक्यूटिव शुरू किया होया सी, ते यूनियन एग्जैक्यूटिव दे विच भी आपां फरदर राष्ट्रपति ते वाइस प्रैजीडेंट, यानी कि प्रैजीडेंट ते वाइस प्रैजीडेंट बारे डिस्कस कर चुके हां। ते अज जिहड़ा उस यूनियन एग्जैक्यूटिव दा टॉपिक आपां ने डिस्कस करना है, उहदा नाम है जी काउंसिल ऑफ मिनिस्टर, मंत्री परिषद। ठीक है, ये टॉपिक नूं अज आपां ने समझण की कोशिश करनी है। एग्जाम पॉइंट ऑफ व्यू दे लई ये टॉपिक इन्ना क ज़्यादा इंपॉर्टेंट है, पीपीएससी का पुराना रिकॉर्ड चक के देख लो कि पीसीएस की कोई होर एग्जाम जिदे विच इस टॉपिक दे विचों पीपीएससी ने क्वेश्चन ना पूछा होवे, जो मैं टेस्ट लूंगा ये सारे एग्जैक्यूटिव वाले पोर्शन का, उदो थोनों खुद बाय खुद पता लग जूगा भी पीपीएससी ने किन्ने क ज़्यादा क्वेश्चन पूछे हुए हैं इस एग्जैक्यूटिव वाले पोर्शन के। लैक्चर शुरू करने तो पहले थोनों सारे मैं ये दसदा, अपने जिहड़े टैलीग्राम ग्रुप ने दो ग्रुप ने, एक नॉर्मल ग्रुप है जिहदे विच मैं कोई भी चीज़ अपलोड करनी हो करदा, तो एक डिस्कशन ग्रुप है जिहदे विच थोड़ा कोई भी डाउट हुंदा वह तुसीं बाकी स्टूडेंट दे नाल मिलकर डिस्कस कर सकते हो। दोवें ग्रुप्स का लिंक थोड़ा डिस्क्रिप्शन बॉक्स के अवेलेबल हो जूगा, तो थोड़ी कोई भी क्वेरी है तो यह मेरा नंबर है, इतने तुसीं कंटैक्ट कर सकते हो। तो शुरू करदे आपां अपना अज का यह जिहड़ा चैप्टर है काउंसिल ऑफ मिनिस्टर, जिहनूं आपां पंजाबी भाषा दे विच मंत्री परिषद कह दिंदे हां। तो देखो आप सारे पता अपने इंडिया के संविधान ने अपना जो सिस्टम है गवर्नमेंट का वो पार्लीमेंटरी सिस्टम आपको दिता होगा, वो प्रोवाइड किया है ऑन द लाइन ऑफ ब्रिटिश पैटर्न। ब्रिटिश के भी पार्लीमेंटरी सिस्टम ऑफ गवर्नमेंट है, वेयर एज आप अमेरिका की गल करिए उत्थे प्रेजिडेंशियल सिस्टम ऑफ गवर्नमेंट है। हुण पार्लीमेंटरी सिस्टम ऑफ गवर्नमेंट के होंगे पार्लीमेंट की गल करते हैं, पार्लीमेंट होंगी है जी जिन्हें आप संसद भवन कह देना, उत्थे की होंगे कई तरह के काम होंगे ने जो संसद ने गए, जिमें कि सब तो इंपोर्टेंट काम पार्लीमेंट का है कोई भी बिल उन्हों पास करा के एक्ट बना। हूँ पार्लीमेंट के दोवें हाउस के जोड़े मैंबर होंगे ने उन्होंने मैंबर ऑफ पार्लीमेंट आप एम पी कह देने। आप एक पर्टिकुलर टॉपिक उस चक रहे हैं, वैसे तो पार्लीमेंटेरियन का वो कई सारे काम होंगे ने, अपना उन्होंने सारे के कामों चो एक काम चक लेना भी उन्होंने कोई भी बिल पास करवा। ठीक है, मैंबर ऑफ पार्लीमेंट पार्लीमेंट के जाके वोटिंग होंगी है किसी भी बिल के उपर, वो बिल की जो वोटिंग पूरी हो जाए तो वह बिल अगे राष्ट्रपति को जाता है, राष्ट्रपति की मोहर लगती है, तो राष्ट्रपति जो सैन कर देता वह बिल पास हो जाता तो वह बिल एक्ट बन जाता है। उस तो अलावा राष्ट्रपति की आप गल करिए, राष्ट्रपति अपने देश का हैड तो है बट वह रीयल हैड नहीं है, वह डीजोर हैड है। सारे एग्जैक्यूटिव डिसीजन राष्ट्रपति के नाम के उपर जरूर ले जाते हैं, बट हूँ इतने गल ध्यान सुनो, राष्ट्रपति के नाम से सारे डिसीजन जरूर ले जाते हैं बट राष्ट्रपति की यह मर्जी नहीं है भी कोई भी डिसीजन राष्ट्रपति ने लेना वो आप दे आप ही ले लूगा। राष्ट्रपति ने कोई भी डिसीजन लेता होवे या लेना होवे उहदे पिछे हमेशा काउंसिल ऑफ मिनिस्टर जिन्हों देश का प्रधानमंत्री हैड करता है उहदा हथ हुंदा है, बहुत इंपोर्टेंट गल है। सो एक काउंसिल ऑफ मिनिस्टर बारे ही अज आपने समझने की कोशिश करनी है। राष्ट्रपति कोई भी डिसीजन एग्जैक्यूटिव डिसीजन लैंदा जां कोई भी राष्ट्रपति ने निर्णय लेना होवे उहदे पिछे हमेशा काउंसिल ऑफ मिनिस्टर दा हथ हुंदा है। यह काउंसिल ऑफ मिनिस्टर यही चीज़ हैगी जी राष्ट्रपति को एड एंड एडवाइस करती है कोई भी डिसीजन उन्हें लेना हो। अच्छा हूँ आप एक होर चीज़ डिस्कस करते हैं, हूँ लैजिसलेशन एग्जैक्यूटिव ये दोवें शब्दों में फर्क समझो। लैजिसलेशन का मतलब होंगे जी कानून बनाने की जी प्रक्रिया है उन्होंने कहते हैं। संसद भवन है, दोवें हाउसेज ने पार्लीमेंट के, लोग सभा राज्यसभा दोवें हाउसेज के मैंबर ऑफ पार्लीमेंट जाते हैं, कोई भी बिल कोई भी मैटर होंगे मैटर के उपर कोई भी बिल पास करवाना हो उस मैटर के उपर उस बिल के उपर वोटिंग होंगी है, वोटिंग पूरी हो जाती है राष्ट्रपति को बिल चला जाता है वह बिल पास हो जाता तो वह बिल एक्ट बन जाता है। हुण उस बिल को लागू करवाना है उस बिल को इंप्लीमेंट करवाना है वह काम की है वह काम है जी एग्जैक्यूटिव का। तो अज थोनू यह पता चलूगा भी अपना जो देश है यह चलता किवें है। ठीक है, ये थोनू समझना अज पऊगा। तो देखो जे मैं फर्ज करो पार्लीमेंट के कोई सरकार है इस वेले की सरकार है बीजेपी की सरकार, हूँ बीजेपी का हैड कौन है मतलब जो देश का प्रधानमंत्री है वो कौन है नरेंद्र मोदी जी। हूँ नरेंद्र मोदी की करूगा अब ये जेडे वैसे तो नरेंद्र मोदी की करूगा पार्लीमेंट के जिन्हें भी मैंबर ऑफ जिहड़े भी मैंबर ऑफ पार्लीमेंट ने चाहे लोग सभा के ने चाहे राज्यसभा के ने टोटल मैंबर ऑफ पार्लीमेंट ने जिहड़े उन्होंने जी आपकी पार्टी के बंदे ने। ठीक है, जे तो गठबंधन की सरकार हुई उरे उपर हाले आप नहीं जाते पहला नॉर्मल समझो बीजेपी की पार्लीमेंट के सरकार है तो इन्हों की पूरी मेजोरिटी है यानी कि इन्हों किसी भी होर पार्टी का सपोर्ट नहीं लेना पाया सरकार बनाने लिए। हूँ बीजेपी की करूगी बीजेपी ये करूगी नरेंद्र मोदी साहब ये करेंगे वो जिन्हें भी मैंबर ऑफ पार्लीमेंट ने उन्होंने गिनती के बंदे चक लगा तो वो जो गिनती के बंदे हो अगे जाके अपने देश में चला देश में किमें चला
ਉਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਵੱਖ ਵੱਖ ਜਿਹੜੇ ਮਹਿਕਮੇ ਨੇਗੇ ਉਹ ਵੰਡ ਦੇਣਗੇ, ਜਿਵੇਂ ਕਿ ਐਜੂਕੇਸ਼ਨ ਮਹਿਕਮਾ, ਹੈਲਥ ਮਹਿਕਮਾ, ਹੋਰ ਕਈ ਮਹਿਕਮਾ, ਕਮਰਸ ਇੰਡਸਟਰੀ ਮਹਿਕਮਾ, ਸਿਵਲ ਏਵੀਏਸ਼ਨ ਮਹਿਕਮਾ, ਇਹ ਸਾਰੇ ਮਹਿਕਮੇ ਪ੍ਰਧਾਨ ਮੰਤਰੀ ਉਹਨਾਂ ਬੰਦਿਆਂ ਨੂੰ ਵੰਡ ਦੂਗਾ ਤੇ ਉਹ ਅੱਗੇ ਜਾ ਕੇ ਆਪਣਾ ਦੇਸ਼ ਚਲਾਉਣਗੇ। ਸਮਝੋ ਧਿਆਨ ਦੇਣਾ, ਇਹਨਾਂ ਨੂੰ ਵੀ ਕਾਉਂਸਿਲ ਆਫ ਮਿਨਿਸਟਰ ਮੰਤਰੀ ਪਰਿਸ਼ਦ ਕਹਿੰਦੇ ਨੇ। ਹੁਣ ਜੇ ਇੱਥੇ ਗਠਬੰਧਨ ਦੀ ਸਰਕਾਰ ਹੋਵੇ, ਫਰਜ਼ ਕਰੋ ਬੀਜੇਪੀ ਕੋਲ ਮੈਜੋਰਿਟੀ ਨਾ ਹੋਵੇ ਸਰਕਾਰ ਬਣਾਉਣ ਦੇ ਲਈ, ਬੀਜੇਪੀ ਨੂੰ ਕਿਸੇ ਹੋਰ ਪਾਰਟੀ ਨੇ ਆਪਦਾ ਸਹਿਯੋਗ ਦਿੱਤਾ, ਸਪੋਰਟ ਦਿੱਤਾ, ਸਰਕਾਰ ਦੋਵਾਂ ਦੀ ਸਾਂਝੀ ਬਣ ਗਈ, ਤਾਂ ਉਦੋਂ ਜਿਹੜੇ ਕਾਉਂਸਿਲ ਆਫ ਮਿਨਿਸਟਰ ਚੁਣੇ ਜਾਣਗੇ ਉਹ ਰਲਵੇਂ ਮਿਲਵੇਂ ਜਿਹੜੇ ਇਹ ਦੋਵੇਂ ਪਾਰਟੀ ਦੇ ਵਿੱਚੋਂ ਚੁਣੇ ਜਾਣਗੇ। ਇਹ ਗੱਲ ਹੋ ਗਈ ਕਲੀਅਰ ਤੁਹਾਨੂੰ? ਹੁਣ ਇੰਪੋਰਟੈਂਟ ਗੱਲ ਹੈ, ਕਾਉਂਸਿਲ ਆਫ ਮਿਨਿਸਟਰ ਹੈਗੀ ਜਿਹੜੀ ਇਹ ਹਮੇਸ਼ਾ ਹੈੱਡ ਕੀਤੀ ਜਾਂਦੀ ਦੇਸ਼ ਦੇ ਪ੍ਰਧਾਨ ਮੰਤਰੀ ਦੁਆਰਾ, ਜੋ ਕਿ ਦੇਸ਼ ਦੀ ਰੀਅਲ ਐਗਜ਼ੈਕਟਿਵ ਅਥਾਰਟੀ ਹੈਗੀ। ਤੇ ਇੰਪੋਰਟੈਂਟ ਗੱਲ ਹੁਣ ਇੱਥੇ ਇਹ ਸਮਝੋ ਵੀ ਜਿਹੜਾ ਆਪਣਾ ਸੰਵਿਧਾਨ ਹੈ, ਇਹਨੇ ਜਿਹੜਾ ਪਾਰਲੀਮੈਂਟਰੀ ਸਿਸਟਮ ਹੈ ਇਹਨੂੰ ਕਿਤੇ ਵੀ ਡਿਟੇਲ ਦੇ ਵਿੱਚ ਨਹੀਂ ਦੱਸਿਆ, ਕੋਈ ਵੀ ਡਿਸਕ੍ਰਾਈਬ ਨਹੀਂ ਕੀਤਾ ਹੈ ਵੀ ਆਪਣਾ ਜਿਹੜਾ ਸੰਵਿਧਾਨ ਹੈ, ਆਪਣਾ ਜਿਹੜਾ ਗੌਰਮੈਂਟ ਦਾ ਸਟਰਕਚਰ ਹੈ ਉਹ ਪਾਰਲੀਮੈਂਟਰੀ ਸਿਸਟਮ ਆਫ ਗੌਰਮੈਂਟ ਹੈ। ਇਹ ਸੰਵਿਧਾਨ ਦੇ ਵਿੱਚ ਕਿਤੇ ਵੀ ਡਿਟੇਲ ਦੇ ਵਿੱਚ ਡਿਸਕਸ ਨਹੀਂ ਕੀਤਾ ਹੋਇਆ। ਹਾਂ, ਦੋ ਆਰਟੀਕਲਸ ਨੇ, ਆਰਟੀਕਲ 74 ਤੇ ਆਰਟੀਕਲ 75। ਇਹ ਦੋਵੇਂ ਆਰਟੀਕਲ ਪੜ੍ਹ ਕੇ ਆਪਾਂ ਨੂੰ ਇਹ ਪਤਾ ਚੱਲਦਾ ਹੈਗਾ ਵੀ ਆਪਣਾ ਜਿਹੜਾ ਗੌਰਮੈਂਟ ਦਾ ਸਿਸਟਮ ਹੈ ਉਹ ਪਾਰਲੀਮੈਂਟਰੀ ਸਿਸਟਮ ਆਫ ਗੌਰਮੈਂਟ ਹੈਗਾ। ਸੋ ਇਹਨਾਂ ਦੋਵੇਂ ਆਰਟੀਕਲਸ ਨੂੰ ਅੱਜ ਆਪਾਂ ਨੇ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸਭ ਤੋਂ ਜ਼ਿਆਦਾ ਇੰਪੋਰਟੈਂਟ ਆਰਟੀਕਲਸ ਨੇ ਇਹ ਪਾਰਲੀਮੈਂਟ ਵਾਲਾ ਜਿਹੜਾ ਟੌਪਿਕ ਹੈ ਉਹਦੇ ਵਿੱਚੋਂ। ਸੋ ਆਰਟੀਕਲ ਜਿਹੜਾ 74 ਹੈ ਇਹ ਗੱਲ ਕਰਦਾ ਜਿਹੜੇ ਕਾਉਂਸਿਲ ਆਫ ਮਿਨਿਸਟਰ ਨੇ, ਮੰਤਰੀ ਪਰਿਸ਼ਦ ਨੇਗੇ, ਇਹਨਾਂ ਦੇ ਸਟੇਟਸ ਦਾ, ਇਹਨਾਂ ਦਾ ਕੀ ਸਟੇਟਸ ਹੈ। ਤੇ ਆਰਟੀਕਲ 75 ਗੱਲ ਕਰਦਾ ਇਹਨਾਂ ਕਾਉਂਸਿਲ ਆਫ ਮਿਨਿਸਟਰ ਦੀ ਅਪੁਆਇੰਟਮੈਂਟ, ਇਹਨਾਂ ਦੀ ਟਨਿਓਰ, ਰਿਸਪੋਂਸੀਬਿਲਟੀ, ਕੁਆਲੀਫਿਕੇਸ਼ਨ, ਓਥ, ਇਹਨਾਂ ਦੀ ਤਨਖਾਹ ਤੇ ਅਲਾਉਂਸ, ਇਹ ਸਾਰਾ ਕੁਝ ਆਰਟੀਕਲ 75 ਦੇ ਵਿੱਚ ਦੱਸਿਆ ਹੈ। ਹੁਣ ਜੇ ਆਪਾਂ ਇਹ ਸ਼ਬਦ ਦੀ ਗੱਲ ਕਰਦੇ ਹਾਂ, ਇਹ ਜਿਹੜਾ ਕਾਉਂਸਿਲ ਆਫ ਮਿਨਿਸਟਰ ਹੈਗਾ ਇਹ ਇੱਕ ਬਹੁਤ ਹੀ ਜ਼ਿਆਦਾ ਬਰੋਡ ਟਰਮ ਹੈ। ਕਾਉਂਸਿਲ ਆਫ ਮਿਨਿਸਟਰ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ ਹੈ। ਹੁਣ ਫਰਜ਼ ਕਰੋ ਮੋਦੀ ਸਾਹਿਬ ਦੇ ਨਾਲ ਜਿਹੜੇ ਕੈਪਟਨ ਸਾਹਿਬ ਦੀ ਗੱਲ ਲਾ ਲਓ, ਠੀਕ ਹੈ, ਫੋਰ ਐਗਜ਼ਾਮਪਲ ਕੈਪਟਨ ਸਾਹਿਬ ਦੇ ਨਾਲ 8-10 ਜਿਹੜੇ ਇਹਦੇ ਨੇੜਲੇ ਬੰਦੇ ਨੇ ਆਪਾਂ ਸੁਣਦੇ ਹਾਂ, ਬ੍ਰਹਮਿੰਦਰ, ਠੀਕ ਹੈ, ਸਾਧੂ ਸਿੰਘ ਧਰਮਸੋਤ, ਇਹ ਕੌਣ ਨੇ? ਇਹ ਭਾਈ ਕੈਬਨਿਟ ਮੰਤਰੀ ਨੇ। ਸੋ ਇਹਦੇ ਵਿੱਚ ਕੀ ਹੁੰਦਾ, ਸੈਂਟਰ ਸਰਕਾਰ ਦੀ ਗੱਲ ਕਰਦੇ ਹਨ ਆਪਾਂ, ਮੋਦੀ ਸਾਹਿਬ ਦੇ ਨਾਲ ਕੌਣ ਕੌਣ ਹੁੰਦੇ ਨੇ? ਸ਼ਾਹ ਜੀ ਹੁੰਦੇ ਨੇਗੇ, ਰਾਜਨਾਥ ਸਿੰਘ ਹੈ, ਹੋਰ ਕੌਣ, ਨਿਰਮਲਾ ਸੀਤਾਰਮਨ ਨੇਗੇ, ਉਹ ਕੌਣ ਨੇ? ਉਹ ਸਾਰੇ ਕੈਬਨਿਟ ਮੰਤਰੀ ਨੇ। ਉਸ ਤੋਂ ਇਲਾਵਾ ਹੋਰ ਕੌਣ ਹੁੰਦੇ ਨੇ? ਮਿਨਿਸਟਰ ਆਫ ਸਟੇਟ ਹੁੰਦੇ ਨੇ, ਤੇ ਡਿਫੈਂਸ, ਉਸ ਤੋਂ ਬਾਅਦ ਡਿਪਟੀ ਮਿਨਿਸਟਰ ਹੁੰਦੇ ਨੇ, ਤੇ ਫਿਰ ਉਸ ਤੋਂ ਹੇਠਾਂ ਜੇ ਆਪਾਂ ਤਾਂ ਪਾਰਲੀਮੈਂਟਰੀ ਸੈਕਟਰੀ ਹੁੰਦੇ ਨੇ। ਸੋ ਇਹ ਇੱਕ ਪੂਰਾ ਤੁਸੀਂ ਕਹਿ ਲਓ ਆਰਗੇਨਾਈਜੇਸ਼ਨ ਸਟਰਕਚਰ ਟਾਈਪ ਹੈਗਾ ਇਹ। ਹੁਣ ਸਮਝੋ ਇੱਥੇ ਧਿਆਨ ਦੇਣ ਵੀ ਇਹ ਸਾਰੇ ਜਿਹੜੇ ਕਾਉਂਸਿਲ ਆਫ ਮਿਨਿਸਟਰ ਇਹ ਬਰੋਡ ਟਰਮ ਹੈ, ਇਹਦੇ ਵਿੱਚ ਆਉਂਦਾ ਕੀ ਹੈ, ਇਹਦੇ ਵਿੱਚ ਕਿਹੜੀ ਕਿਹੜੀ ਕੈਟਾਗਰੀ ਦੇ ਮਿਨਿਸਟਰ ਆਉਂਦੇ ਨੇ ਜੋ ਅੱਗੇ ਆਪਣੇ ਦੇਸ਼ ਨੂੰ ਚਲਾਉਂਦੇ ਨੇ, ਸਮਝਣ ਦੀ ਕੋਸ਼ਿਸ਼ ਕਰੋ। ਤਾਂ ਦੇਖੋ ਇਹ ਕਾਉਂਸਿਲ ਆਫ ਮਿਨਿਸਟਰ, ਇਹ ਪਹਿਲੀ ਗੱਲ ਜੇ ਫਰਜ਼ ਕਰੋ ਲੋਕ ਸਭਾ ਵਿੱਚ 545 ਮੈਂਬਰ ਨੇ, ਉਹਦੇ ਵਿੱਚੋਂ ਗਿਣਤੀ ਦੇ 80 ਦੇ ਅਰਾਊਂਡ ਹੀ ਇਹ ਕਾਉਂਸਿਲ ਆਫ ਮਿਨਿਸਟਰ ਹੁੰਦੇ ਨੇ, ਬਾਕੀ ਤਾਂ ਆਮ ਮੈਂਬਰ ਆਫ ਪਾਰਲੀਮੈਂਟ ਹੀ ਹੁੰਦੇ ਨੇ, ਇਹੀ ਹੀ ਮੰਤਰੀ ਹੁੰਦੇ ਨੇਗੇ। ਹੁਣ ਇਹਨਾਂ ਕਾਉਂਸਿਲ ਆਫ ਮਿਨਿਸਟਰ ਦੇ ਵਿੱਚ ਵੀ ਫਰਦਰ ਕਈ ਕੈਟਾਗਰੀਜ਼ ਨੇ। ਸਭ ਤੋਂ ਪਹਿਲੀ ਕੈਟਾਗਰੀ ਜਿਹੜੀ ਆਪਾਂ ਨੇ ਸਮਝਣੀ ਹੈ ਉਹ ਜੀ ਕੈਬਨਿਟ ਮਿਨਿਸਟਰ। ਇਹ ਕੈਬਨਿਟ ਮਿਨਿਸਟਰ ਕੌਣ ਹੁੰਦੇ ਨੇ? ਇਹ ਹੁੰਦੇ ਜੀ ਕੇਂਦਰ ਦੇ ਮੰਤਰੀ, ਜਿਨ੍ਹਾਂ ਕੋਲ ਇੰਪੋਰਟੈਂਟ ਮਹਿਕਮੇ ਹੁੰਦੇ ਨੇ, ਜਿਵੇਂ ਕਿ ਹੋਮ, ਗ੍ਰਹਿ ਮੰਤਰਾਲੇ ਹੋ ਗਿਆ, ਡਿਫੈਂਸ ਮਿਨਿਸਟਰੀ ਹੋ ਗਈ, ਫਾਈਨਾਂਸ ਮਿਨਿਸਟਰੀ ਹੋ ਗਈ, ਐਕਸਟਰਨਲ ਅਫੇਅਰ ਮਿਨਿਸਟਰੀ ਹੋ ਗਈ, ਤੇ ਹੋਰ ਜਿੰਨੀਆਂ ਵੀ ਮਿਨਿਸਟਰੀਆਂ ਨੇ, ਉਹ ਸਾਰੀਆਂ ਮਿਨਿਸਟਰੀਆਂ ਦਾ ਜਿਹੜਾ ਹੈੱਡ ਹੁੰਦਾ ਉਹ ਕੈਬਨਿਟ ਮਿਨਿਸਟਰ ਹੁੰਦਾ ਹੈਗਾ। ਉਸ ਤੋਂ ਹੇਠਾਂ ਜੀ ਆਪਾਂ, ਉਸ ਤੋਂ ਹੇਠਾਂ ਹੁੰਦਾ ਜੀ ਰਾਜ ਮੰਤਰੀ, ਜਿਹਨੂੰ ਆਪਾਂ ਮਿਨਿਸਟਰ ਆਫ ਸਟੇਟ ਕਹਿ ਦਿੰਦੇ ਹਾਂ, ਤੇ ਉਸ ਤੋਂ ਹੇਠਾਂ ਆਉਂਦੇ ਡਿਪਟੀ ਮਿਨਿਸਟਰੀ, ਡਿਪਟੀ ਮਿਨਿਸਟਰ, ਤੇ ਉਸ ਤੋਂ ਹੇਠਾਂ ਆਉਂਦੇ ਨੇ ਪਾਰਲੀਮੈਂਟਰੀ ਸੈਕਟਰੀ। ਹੁਣ ਇਹ ਜਿਹੜੇ ਮੰਤਰੀ ਹੁੰਦੇ ਨੇ, ਇਹ ਮੰਤਰੀ ਕੀ ਕਰਨਗੇ? ਕਿਸੇ ਮਹਿਕਮੇ ਦੇ ਇਹ ਹੈੱਡ ਹੁੰਦੇ ਨੇ। ਫੋਰ ਐਗਜ਼ਾਮਪਲ ਐਜੂਕੇਸ਼ਨ ਮਹਿਕਮੇ ਦੀ ਆਪਾਂ ਗੱਲ ਕਰ ਲੈਣਾ, ਹਿਊਮਨ ਰਿਸੋਰਸ ਡਿਵੈਲਪਮੈਂਟ ਮਿਨਿਸਟਰੀ ਹੈਗੀ, ਉਹਦਾ ਹੈੱਡ ਹੈਗਾ ਇਸ ਵੇਲੇ ਕੌਣ ਹੈਗਾ ਉਹਦਾ ਮਿਨਿਸਟਰ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਮੈਨੂੰ ਕੌਣ ਹੈ ਆਪਣਾ ਹਿਊਮਨ ਰਿਸੋਰਸ ਡਿਵੈਲਪਮੈਂਟ ਮਿਨਿਸਟਰ। ਉਹ ਜਿਹੜਾ ਐਚਆਰਡੀ ਮਿਨਿਸਟਰ ਹੋਊਗਾ ਉਹਦੇ ਕੋਲ ਉਹ ਮਹਿਕਮਾ ਹੋਊਗਾ, ਸਮਝ ਗਏ ਜੀ ਇਹ ਗੱਲ। ਹੁਣ ਉਹ ਮਹਿਕਮੇ ਨੂੰ ਚਲਾਉਣ ਦੇ ਲਈ, ਉਹ ਮਹਿਕਮੇ ਨੂੰ ਚਲਾਉਣ ਦੇ ਲਈ ਪੂਰਾ ਅਮਲਾ ਸ਼ਾਖਾ ਚਾਹੀਦਾ ਹੈਗਾ, ਐਡਮਿਨਿਸਟ੍ਰੇਟਿਵ ਸਟਰਕਚਰ ਚਾਹੀਦਾ ਹੈਗਾ, ਜਿਵੇਂ ਕਿ ਸੈਕਟਰੀ ਹੋ ਗਏ, ਅਫਸਰ ਹੋ ਗਏ, IAS ਅਫਸਰ, ਤੇ ਹੋਰ ਸਾਰਾ ਸਟਾਫ ਹੋ ਗਿਆ, ਗਰੁੱਪ ABC, ਕਲੈਰੀਕਲ ਸਟਾਫ ਹੋ ਗਿਆ, ਗਰੁੱਪ ਸੀਨੀਅਰ ਸਹਾਇਕ, ਕਾਫੀ ਕੁਛ ਹੁੰਦਾ ਹੈਗਾ, ਉਹ ਸਾਰਾ ਉਸ ਮਹਿਕਮੇ ਨੂੰ ਸਾਂਭਣ ਦਾ ਕੰਮ ਕਰਨਗੇ। ਸੋ ਉਸ ਮਹਿਕਮੇ ਦੇ ਥਰੂ ਸਰਕਾਰ ਦੀਆਂ ਜਿਹੜੀਆਂ ਵੱਖ ਵੱਖ ਪਾਲਿਸੀ ਨੇ ਉਹ ਲੋਕਾਂ ਤੱਕ ਮੁਹੱਈਆ ਕਰਵਾਈ ਜਾਂਦੇ ਨੇ। ਸੋ ਐਵੇਂ ਆਪਣਾ ਦੇਸ਼ ਚੱਲਦਾ ਜੀ। ਸੋ ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰ ਰਹੇ ਸੀਗੇ ਕੈਬਨਿਟ ਮੰਤਰੀਆਂ ਬਾਰੇ, ਤਾਂ ਇਹਨਾਂ ਕੋਲ ਇੰਪੋਰਟੈਂਟ ਪੋਰਟਫੋਲੀਓਜ਼ ਮਹਿਕਮੇ ਹੁੰਦੇ ਨੇ, ਜਿਵੇਂ ਕਿ ਹੋਮ, ਡਿਫੈਂਸ, ਫਾਈਨੈਂਸ, ਐਕਸਟਰਨਲ ਅਫੇਅਰ, ਹੋਰ ਵੀ ਕਈ ਕਲਚਰ ਮਿਨਿਸਟਰੀ, ਠੀਕ ਹੈ, ਸੋਸ਼ਲ ਜਸਟਿਸ ਮਿਨਿਸਟਰੀ, ਕਾਫੀ ਮਿਨਿਸਟਰੀਆਂ ਹੁੰਦੀਆਂ ਨੇਗੀਆਂ। ਤੇ ਇੰਪੋਰਟੈਂਟ ਗੱਲ ਹੈ, ਇਹ ਕੈਬਨਿਟ ਮੰਤਰੀ ਹੁੰਦੇ ਨੇ, ਇਹ ਕੈਬਨਿਟ ਦਾ ਪਾਰਟ ਹੁੰਦੇ ਨੇ, ਕੈਬਨਿਟ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਇਹ ਹਿੱਸਾ ਲੈਂਦੇ ਨੇ, ਤੇ ਜਿਹੜੀਆਂ ਵੀ ਇੰਪੋਰਟੈਂਟ ਪਾਲਿਸੀ ਸਰਕਾਰ ਪਾਲਿਸੀ ਦੇ ਉੱਪਰ ਡਿਸੀਜਨ ਲੈਂਦੀ ਹੈ ਉਹਨਾਂ ਦੇ ਵਿੱਚ ਇਹਨਾਂ ਦਾ ਬਹੁਤ ਹੀ ਮਹੱਤਵਪੂਰਨ ਯੋਗਦਾਨ ਹੁੰਦਾ ਹੈ। ਜਿਵੇਂ ਫੋਰ ਐਗਜ਼ਾਮਪਲ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਕੈਪਟਨ ਸਾਹਿਬ ਅਕਸਰ ਮੀਟਿੰਗ ਕਰਦੇ ਨੇ ਆਪਣੇ ਕੈਬਨਿਟ ਮੰਤਰੀਆਂ ਦੇ ਨਾਲ, ਟੋਟਲ
ਸੋ ਇਹਦੀ ਐਗਜ਼ਾਮਪਲ ਹੋ ਗਈ ਜਿਵੇਂ ਆਪਣੇ ਨਿਰਮਲਾ ਸੀਤਾਰਮਨ ਜੀ, ਇਹ ਆਪਣੇ ਫਾਈਨੈਂਸ ਮਿਨਿਸਟਰ ਨੇਗੇ, ਯੂਨੀਅਨ ਫਾਈਨੈਂਸ ਮਿਨਿਸਟਰ ਨੇ, ਕੇਂਦਰ ਦੇ ਇਹ ਵਿੱਤ ਮੰਤਰੀ ਨੇਗੇ। ਫਿਰ ਆ ਗਏ ਮਿਨਿਸਟਰ ਆਫ ਸਟੇਟ, ਇਹਨਾਂ ਨੂੰ ਰਾਜ ਮੰਤਰੀ ਵੀ ਕਹਿੰਦੇ ਨੇ। ਇਹ ਕੌਣ ਹੁੰਦੇ ਨੇ? ਇਹ ਦੇਖੋ, ਇਹ ਉਹ ਮੰਤਰੀ ਹੁੰਦੇ ਨੇ ਜਿਨ੍ਹਾਂ ਕੋਲ ਕਿਸੇ ਵੀ ਮਿਨਿਸਟਰੀ ਡਿਪਾਰਟਮੈਂਟ ਦਾ ਜਾਂ ਤਾਂ ਇਹਨਾਂ ਨੂੰ ਇੰਡੀਪੈਂਡੈਂਟ ਚਾਰਜ ਦਿੱਤਾ ਜਾਂਦਾ ਜਾਂ ਇਹਨਾਂ ਨੂੰ ਕਿਸੇ ਵੀ ਕੈਬਨਿਟ ਮੰਤਰੀ ਦੇ ਨਾਲ ਅਟੈਚ ਕਰ ਦਿੱਤਾ ਜਾਂਦਾ, ਤੇ ਇਹ ਹਮੇਸ਼ਾ ਕੈਬਨਿਟ ਮੰਤਰੀ ਦੇ ਸੁਪਰਵੀਜ਼ਨ ਦੇ ਹੇਠਾਂ ਰਹਿ ਕੇ ਕੰਮ ਕਰਨਗੇ ਤੇ ਉਹਦੀ ਗਾਈਡੈਂਸ ਦੇ ਹੇਠਾਂ ਰਹਿ ਕੇ ਕੰਮ ਕਰਨਗੇ। ਤੇ ਇੰਪੋਰਟੈਂਟ ਗੱਲ ਇਹ, ਜਿਹੜੇ ਮਿਨਿਸਟਰ ਆਫ ਸਟੇਟ ਹੁੰਦੇ ਨੇ ਇਹ ਕੈਬਨਿਟ ਦਾ ਪਾਰਟ ਨਹੀਂ ਹੁੰਦੇ, ਨਾ ਹੀ ਇਹ ਕੈਬਨਿਟ ਦੀਆਂ ਮੀਟਿੰਗਸ ਅਟੈਂਡ ਕਰਦੇ ਨੇ ਜਿੰਨਾ ਚਿਰ ਇਹਨਾਂ ਨੂੰ ਮੀਟਿੰਗ ਦੇ ਵਿੱਚ ਇਨਵਾਈਟ ਨਾ ਕੀਤਾ ਹੋਵੇ। ਇਹਦੀ ਐਗਜ਼ਾਮਪਲ ਕੌਣ ਹੈ? ਆਹ ਬੰਦਾ ਅਨੁਰਾਗ ਸਿੰਘ ਠਾਕੁਰ, ਇਹ ਰਾਜ ਮੰਤਰੀ ਹੈ ਫਾਈਨਾਂਸ ਮੰਤਰਾਲੇ ਦਾ, ਇਹ ਮਿਨਿਸਟਰ ਆਫ ਸਟੇਟ ਹੈਗਾ ਫਾਈਨਾਂਸ ਡਿਪਾਰਟਮੈਂਟ ਦਾ। ਬਹੁਤ ਇੰਪੋਰਟੈਂਟ ਗੱਲ ਹੈ ਕਿ ਧਿਆਨ ਨਾਲ ਇਹ ਤੁਸੀਂ ਯਾਦ ਰੱਖਿਓ। ਸੋਰੀ ਥੋੜੀ ਜਿਹੀ ਇੰਟਰਪਸ਼ਨ ਹੋ ਗਈ ਸੀ, ਆਪਾਂ ਅਨੁਰਾਗ ਠਾਕੁਰ ਬਾਰੇ ਗੱਲ ਕਰ ਰਹੇ ਸੀਗੇ। ਬਹੁਤ ਹੀ ਮਤਲਬ ਸੁਰਖੀਆਂ ਦੇ ਵਿੱਚ ਰਹਿਣ ਵਾਲੀ ਹਸਤੀ ਆਏਗੀ ਦਿੱਲੀ ਇਲੈਕਸ਼ਨ ਦੇ ਵਿੱਚ, ਠੀਕ ਹੈ। ਇਹਦਾ ਬਹੁਤ ਮਤਲਬ ਇਹਦੀ ਭੰਡੀ ਹੋਈ ਸੀਗੀ, ਬਹੁਤ ਜ਼ਿਆਦਾ ਲਾਪਾ ਹੋਈ ਸੀਗੀ। ਇਹ ਉਹੀ ਬੰਦਾ ਹੈ ਜਿਹਨੇ ਕਾਫੀ ਕੁਛ ਮਤਲਬ ਭੱਦੀ ਸ਼ਬਦਾਵਲੀ ਬੋਲੀ ਸੀਗੀ ਦਿੱਲੀ ਦੇ ਚੋਣਾਂ ਦੇ ਵਿੱਚ, ਤੇ ਇਹ ਅੱਜ ਦੇ ਸਮੇਂ ਆਪਣਾ ਮਿਨਿਸਟਰ ਆਫ ਸਟੇਟ ਫਾਈਨੈਂਸ ਹੈਗਾ, ਰਾਜ ਮੰਤਰੀ ਹੈਗਾ ਇਹ ਫਾਈਨੈਂਸ ਮੰਤਰਾਲੇ ਦਾ। ਸੋ ਇਹਨਾਂ ਨੂੰ ਕਹਿੰਦੇ ਨੇ ਮਿਨਿਸਟਰ ਆਫ ਸਟੇਟ। ਤੀਸਰੇ ਹੈਗਾ ਡਿਪਟੀ ਮਿਨਿਸਟਰ, ਇਹ ਹੋਰ ਵੀ ਹੇਠਾਂ ਉਹਦਾ ਹੁੰਦਾ ਹੈਗਾ। ਇਹਨਾਂ ਕੋਲ ਕਿਸੇ ਵੀ, ਪਹਿਲੀ ਗੱਲ, ਮਿਨਿਸਟਰੀ ਜਾਂ ਡਿਪਾਰਟਮੈਂਟ ਦਾ ਇੰਡੀਪੈਂਡੈਂਟ ਚਾਰਜ ਨਹੀਂ ਹੁੰਦਾ ਹੈਗਾ। ਇਹ ਇਹਨਾਂ ਨੂੰ ਕੈਬਨਿਟ ਮੰਤਰੀਆਂ ਦੇ ਨਾਲ ਅਟੈਚ ਜਾਂ ਜਿਹੜੇ ਮਿਨਿਸਟਰ ਆਫ ਸਟੇਟ ਰਾਜ ਮੰਤਰੀ ਹੁੰਦੇ ਨੇ ਉਹਨਾਂ ਦੇ ਨਾਲ ਅਟੈਚ ਕੀਤਾ ਜਾਂਦਾ ਤੇ ਉਹਨਾਂ ਦੇ ਗਾਈਡੈਂਸ ਦੇ ਹੇਠਾਂ ਰਹਿ ਕੇ ਵੀ ਇਹ ਕੰਮ ਕਰਦੇ ਨੇ, ਤੇ ਨਾ ਹੀ ਇਹ ਕੈਬਨਿਟ ਦਾ ਪਾਰਟ ਹੁੰਦੇ ਨੇ ਤੇ ਨਾ ਹੀ ਉਹਨਾਂ ਦੀਆਂ ਮੀਟਿੰਗ ਸੈਂਡ ਕਰਦੇ ਨੇ। ਹੁਣ ਇੱਥੇ ਮਿਨਿਸਟਰੀ ਡਿਪਾਰਟਮੈਂਟ, ਆਪਾਂ ਸ਼ਬਦ ਸੁਣਿਆ ਵੀ ਮਿਨਿਸਟਰੀ ਜਾਂ ਡਿਪਾਰਟਮੈਂਟ ਦਾ ਚਾਰਜ ਇਹ ਕੀ ਹੈ? ਮਿਨਿਸਟਰੀ ਦਾ ਹੁੰਦੇ ਆ ਵੱਡੀ ਇੱਕ ਬ੍ਰਾਂਚ, ਜਿਵੇਂ ਕਿ ਫੋਰ ਐਗਜ਼ਾਮਪਲ HRD ਮਿਨਿਸਟਰੀ ਲਾ ਲਓ, ਉਹ ਇੱਕ ਮਿਨਿਸਟਰੀ ਹੈ। ਹੁਣ ਉਸ ਮਿਨਿਸਟਰੀ ਦੇ ਅੰਡਰ ਕਈ ਸਾਰੇ ਡਿਪਾਰਟਮੈਂਟ ਨੇ, ਜਿਵੇਂ ਕਿ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ, ਡਿਪਾਰਟਮੈਂਟ ਆਫ ਹਾਇਰ ਐਜੂਕੇਸ਼ਨ, ਇਹ ਜਿਹੜੇ ਡਿਪਾਰਟਮੈਂਟ ਨੇ ਇਹ HRD ਮਿਨਿਸਟਰੀ ਦੇ ਅੰਡਰ ਨੇ। ਹੋਰ ਜਿਹੜੀਆਂ ਬਾਕੀ ਮਿਨਿਸਟਰੀ ਨੇ ਉਹਨਾਂ ਦੇ ਅੰਡਰ ਵੀ ਕਈ ਡਿਪਾਰਟਮੈਂਟ ਨੇ, ਜਿਵੇਂ ਕਿ ਕਮਰਸ ਮਿਨਿਸਟਰੀ ਹੋ ਗਈ, ਉਹਦੇ ਅੰਦਰ ਇੱਕ ਡਿਪਾਰਟਮੈਂਟ ਹੈ ਡਿਪਾਰਟਮੈਂਟ ਆਫ ਪ੍ਰਮੋਸ਼ਨ ਆਫ ਇੰਡਸਟਰੀ ਐਂਡ ਇੰਟਰਨਲ ਟ੍ਰੇਡ, ਜਿਹੜਾ DIPP ਡਿਪਾਰਟਮੈਂਟ ਸੀ ਉਹਦਾ ਪਿੱਛੇ ਜੇ ਨਾਮ ਵੀ ਚੇਂਜ ਕੀਤਾ ਗਿਆ ਸੀਗਾ। ਸੋ ਇੱਦਾਂ ਕਰਦੇ ਕਰਦੇ ਮਿਨਿਸਟਰੀ ਦੇ ਅੰਦਰ ਅੱਗੇ ਫਰਦਰ ਡਿਪਾਰਟਮੈਂਟ ਨੇ, ਸੋ ਅੱਗੇ ਉਹਨਾਂ ਦਾ ਫਰਦਰ ਅਮਲਾ ਸ਼ੱਕ ਹੈ, ਸਟਰਕਚਰ ਹੈਗਾ ਉਹ ਹਿਸਾਬ ਨਾਲ, ਠੀਕ ਹੈ। ਇਹ ਸਾਰਾ ਸਿਸਟਮ ਜਿਹੜਾ ਹੈਗਾ ਉਹ ਚੱਲਦਾ ਹੈਗਾ ਆਪਣੀ ਸਰਕਾਰ ਦਾ। ਸੋ ਸਮਝ ਗਏ ਜੀ, ਹੁਣ ਆਪਾਂ ਇਹ ਸ਼ਬਦ ਇਸ ਚੀਜ਼ ਸਮਝ ਗਏ ਵੀ ਕਾਉਂਸਿਲ ਆਫ ਮਿਨਿਸਟਰ ਕੀ ਚੀਜ਼ ਹੁੰਦੀ ਹੈ ਤੇ ਕੈਬਨਿਟ ਮੰਤਰੀ ਕੀ ਹੁੰਦੇ ਨੇਗੇ, ਤੇ ਆਹ ਇਹਨਾਂ ਦੋਵਾਂ ਦੇ ਵਿੱਚ ਫਰਕ ਦੱਸਿਆ ਹੋਇਆ ਵੀ ਕਾਉਂਸਿਲ ਆਫ ਮਿਨਿਸਟਰ ਇਹਨਾਂ ਦੇ ਵਿੱਚੋਂ ਹੀ ਅੱਗੇ ਕੈਬਨਿਟ ਮੰਤਰੀ ਚੁਣੇ ਜਾਂਦੇ ਨੇਗੇ। ਸੋ ਕਾਉਂਸਿਲ ਆਫ ਮਿਨਿਸਟਰ ਇਹਦੇ ਵਿੱਚ 70-80 ਮੈਂਬਰ ਹੁੰਦੇ ਨੇ, ਇਹਦੇ ਵਿੱਚ ਸਾਰਾ ਕੁਝ ਹੁੰਦਾ ਹੈਗਾ। ਇਹਦੇ ਵਿੱਚ ਹੀ ਕੈਬਨਿਟ ਮੰਤਰੀ ਹੁੰਦੇ ਨੇ, ਇਹਦੇ ਵਿੱਚ ਹੀ ਰਾਜ ਮੰਤਰੀ ਹੁੰਦੇ ਨੇ, ਇਹਦੇ ਵਿੱਚ ਹੀ ਡਿਪਟੀ ਮੰਤਰੀ ਹੁੰਦੇ ਨੇ। ਤੇ ਜਿਹੜੇ ਕੈਬਨਿਟ ਮਿਨਿਸਟਰ ਹੁੰਦੇ ਨੇ ਇਹ ਆਪਾਂ ਨੂੰ ਪਤਾ ਲੱਗ ਗਿਆ, ਜਿਹਨਾਂ ਕੋਲ ਇੰਪੋਰਟੈਂਟ ਪੋਰਟਫੋਲੀਓਜ਼ ਮਹਿਕਮੇ ਹੁੰਦੇ ਨੇ, ਇਹਨਾਂ ਦੀ ਗਿਣਤੀ 15-20 ਤੱਕ ਦੀ ਹੁੰਦੀ ਹੈ ਕਿ ਜਿੰਨੇ ਵੀ ਇੰਪੋਰਟੈਂਟ ਮਿਨਿਸਟਰੀਜ਼ ਹੁੰਦੀਆਂ ਨੇ। ਫਿਰ ਕਾਉਂਸਿਲ ਆਫ ਮਿਨਿਸਟਰ ਇਹ ਸਾਰੇ ਵੀ ਪਾਲਿਸੀ ਜਿਹੜੇ ਡਿਸੀਜਨ ਉਹ ਇਹ ਸਾਰੇ ਰਲ ਮਿਲ ਕੇ ਲੈਂਦੇ ਨੇ, ਤੇ ਉਹਨਾਂ ਡਿਸੀਜਨ ਨੂੰ ਇੰਪਲੀਮੈਂਟ ਕਰਨਾ ਇਹ ਕੈਬਨਿਟ ਮਿਨਿਸਟਰਾਂ ਦਾ ਕੰਮ ਹੈਗਾ। ਸੋ ਹੋਰ ਵੀ ਬਾਕੀ ਸਾਰੇ ਇਹਨਾਂ ਡਿਫਰੈਂਸ ਦੱਸਿਆ ਹੈਗਾ, ਇਹ ਮੈਂ ਤੁਹਾਡੇ ਲਈ ਚਾਰਟ ਮਤਲਬ ਇਹ ਐਡ ਕੀਤਾ ਹੈਗਾ, ਇਹਨਾਂ ਨੂੰ ਤੁਸੀਂ ਸਾਰੇ ਨੇ ਜ਼ਰੂਰ ਪੜ੍ਹਨਾ। ਹੁਣ ਆਪਾਂ ਗੱਲ ਕਰਦੇ ਹਾਂ ਆਪਾਂ ਨੂੰ ਪਤਾ ਕਿਵੇਂ ਚੱਲੂਗਾ ਆਪਣਾ ਜਿਹੜਾ ਪਾਰਲੀਮੈਂਟਰੀ ਸਿਸਟਮ ਆਫ ਗੌਰਮੈਂਟ ਹੈ ਉਹ ਕੀ ਵਾਕਈ ਦੇ ਵਿੱਚ ਪਾਰਲੀਮੈਂਟਰੀ ਫਾਰਮ ਆਫ ਗੌਰਮੈਂਟ ਜਿਹੜਾ ਸਿਸਟਮ ਹੈਗਾ ਉਹ ਹੈਗਾ ਵੀ ਜਾਂ ਨਹੀਂ, ਤਾਂ ਉਹ ਮੈਂ ਤੁਹਾਨੂੰ ਪਿੱਛੇ ਦੱਸਿਆ ਸੀ ਵੀ ਇਹ ਦੋ ਆਰਟੀਕਲਸ ਤੋਂ ਤੁਹਾਨੂੰ ਪਤਾ ਚੱਲੂਗਾ ਉਹ ਕਿਹੜੇ ਆਰਟੀਕਲਸ ਨੇ, ਇੱਕ ਆਰਟੀਕਲ 74 ਤੇ ਦੂਸਰਾ ਆਰਟੀਕਲ 75। ਸਭ ਤੋਂ ਪਹਿਲਾਂ ਆਪਾਂ ਆਰਟੀਕਲ 74 ਬਾਰੇ ਗੱਲ ਕਰਦੇ ਹਾਂ, ਤਾਂ ਆਰਟੀਕਲ 74 ਇਹ ਕਹਿੰਦਾ ਦੇਅਰ ਸ਼ੈਲ ਬੀ ਕਾਉਂਸਿਲ ਆਫ ਮਿਨਿਸਟਰ ਹੈਡਡ ਬਾਈ ਦਾ ਪ੍ਰਾਈਮ ਮਿਨਿਸਟਰ। ਕਾਉਂਸਿਲ ਆਫ ਮਿਨਿਸਟਰ ਹੋਣਗੇ, ਮੰਤਰੀ ਪਰਿਸ਼ਦ ਹੋਊਗਾ, ਉਹਨਾਂ ਨੂੰ ਹੈੱਡ ਕੌਣ ਕਰੂਗਾ? ਦੇਸ਼ ਦਾ ਪ੍ਰਧਾਨ ਮੰਤਰੀ, ਤੇ ਉਹ ਮਿਲ ਕੇ ਜਿਹੜਾ ਦੇਸ਼ ਦਾ ਰਾਸ਼ਟਰਪਤੀ ਹੈ ਉਹਨੂੰ ਏਡ ਐਂਡ ਐਡਵਾਈਸ ਕਰਨਗੇ ਰਿਗਾਰਡਿੰਗ ਉਹਦੇ ਫੰਕਸ਼ਨ, ਤੇ ਉਹਨਾਂ ਫੰਕਸ਼ਨ ਦੇ ਅਕੋਰਡਿੰਗ ਰਾਸ਼ਟਰਪਤੀ ਨੂੰ ਐਕਟ ਕਰਨਾ ਪਊਗਾ, ਹਾਂ ਜਾਂ ਨਾ, ਠੀਕ ਹੈ। ਇੰਪੋਰਟੈਂਟ ਗੱਲ ਇੱਥੇ ਇਹ ਹੈ ਕਾਉਂਸਿਲ ਆਫ ਮਿਨਿਸਟਰ ਦੇ ਕੋਈ ਵੀ ਐਡਵਾਈਸ, ਕੋਈ ਵੀ ਡਿਸੀਜਨ ਰਾਸ਼ਟਰਪਤੀ ਦੇ ਥਰੂ ਦਬਾਉਣਾ ਹੋਵੇ ਤਾਂ ਰਾਸ਼ਟਰਪਤੀ ਉਸ ਡਿਸੀਜਨ ਨੂੰ ਇੱਕ ਵਾਰ ਵਾਪਿਸ ਰੀਕਨਸੀਡਰੇਸ਼ਨ ਦੇ ਲਈ ਭੇਜ ਸਕਦਾ ਹੈਗਾ। ਬਹੁਤ ਇੰਪੋਰਟੈਂਟ ਗੱਲ ਹੈ, ਇਹ ਆਪਾਂ ਪਿਛਲੇ ਲੈਕਚਰ ਵਿੱਚ ਪੜ੍ਹ ਚੁੱਕੇ ਹਾਂ, 44ਵੀਂ ਅਮੈਂਡਮੈਂਟ ਦੇ ਨਾਲ ਇਹ ਪ੍ਰੋਵੀਜ਼ਨ ਐਡ ਕਰਵਾਇਆ ਸੀਗਾ। ਤੇ ਇੰਪੋਰਟੈਂਟ ਗੱਲ ਇਹ ਹੈ ਜਿਹੜੀ ਐਡਵਾਈਸ ਕਾਉਂਸਿਲ ਆਫ ਮਿਨਿਸਟਰ ਰਾਸ਼ਟਰਪਤੀ ਨੂੰ ਦਿੰਦੇ ਨੇਗੇ ਉਹ ਰਾਸ਼ਟਰਪਤੀ ਦੇ ਉੱਪਰ ਬਾਈਂਡਿੰਗ ਹੁੰਦੀ ਹੈ ਤੇ ਉਹ ਕਿਸੇ ਵੀ ਕੋਰਟ ਦੇ ਵਿੱਚ ਚੈਲੰਜ ਨਹੀਂ ਕੀਤੀ ਜਾ ਸਕਦੀ। ਬਹੁਤ ਇੰਪੋਰਟੈਂਟ ਗੱਲ ਹੈਗੀ, ਤਾਂ ਹੀ ਆਪਾਂ ਪੜ੍ਹਦੇ ਹਾਂ ਜੁਡੀਸ਼ਰੀ ਐਗਜ਼ੀਕਿਊਟਿਵ ਤੋਂ ਦੇ ਵਿੱਚ ਇੰਟਰਫੇਅਰ ਅਕਸਰ ਨਹੀਂ ਕਰਦੀ, ਉਹ ਵੱਖਰੀ ਗੱਲ ਹੁੰਦੀ ਹੈ। ਕੋਈ ਬਾਹਲਾ ਹੀ ਜ਼ਿਆਦਾ ਰੇੜਕਾ ਪੈ ਜੇ ਉਦੋਂ ਕੋਈ ਹੋ ਜਾਂਦੀ ਹੈ, ਬਟ ਉੱਦਾਂ ਜੁਡੀਸ਼ਰੀ ਐਗਜ਼ੀਕਿਊਟਿਵ ਦੇ ਕੰਮਾਂ ਦੇ ਵਿੱਚ ਇੰਟਰਫੇਅਰ ਨਹੀਂ ਕਰਦੀ। ਸੋ ਇਹ ਹੈ ਜੀ ਆਪਣਾ ਆਰਟੀਕਲ 74। ਫਿਰ ਹੈਗਾ ਆਰਟੀਕਲ 75। ਆਰਟੀਕਲ 75 ਕਹਿੰਦਾ ਸਭ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਹੈਗਾ ਜਿਹੜਾ ਉਹ ਰਾਸ਼ਟਰਪਤੀ ਯਾਨੀ ਕਿ ਪ੍ਰੈਜ਼ੀਡੈਂਟ ਦੁਆਰਾ ਅਪੁਆਇੰਟ ਕੀਤਾ ਹੋਊਗਾ, ਤੇ ਜਿਹੜੇ ਬਾਕੀ ਕਾਉਂਸਿਲ ਆਫ ਮਿਨਿਸਟਰ ਨੇ ਉਹਨਾਂ ਨੂੰ ਵੀ
ਕਾਉਂਸਲ ਆਫ ਮਿਨਿਸਟਰ ਨੂੰ ਯਾਨੀ ਕਿ ਮੰਤਰੀ ਪਰਿਸ਼ਦ ਨੇ ਜਿਹੜੇ ਵੀ ਬੀਜੇਪੀ ਦੇ ਫਰਜ਼ ਕਰੋ ਇਸ ਟਾਈਮ ਬੀਜੇਪੀ ਦੇ ਕਿੰਨੇ ਐਮਪੀ ਲੋਕ ਸਭਾ ਦੇ ਵਿੱਚ ਨੇ 300 ਤੋਂ ਪਲੱਸ ਐਮਪੀ ਲੋਕ ਸਭਾ ਦੇ ਵਿੱਚ ਨੇ ਹੁਣ ਉਹ 300 ਤੋਂ 300 ਜਿਹੜੇ ਐਮਪੀ ਨੇਗੇ ਬੀਜੇਪੀ ਦੇ ਟਿਕਟ ਲੈ ਕੇ ਲੋਕ ਸਭਾ ਦੇ ਵਿੱਚ ਜਿੱਤ ਗਏ ਨੇ ਉਹ 300 ਦੇ 300 ਐਮਪੀਆਂ ਨੂੰ ਹੁਣ ਮੋਦੀ ਸਾਹਿਬ ਮੰਤਰੀ ਦਾ ਦਰਜਾ ਥੋੜੀ ਦੇ ਦੂਗਾ ਉਹਨਾਂ ਦੇ ਵਿੱਚੋਂ ਕੁਝ ਕੁ ਪਾਰਟੀਕੂਲਰ ਬੰਦਿਆਂ ਨੂੰ ਸਿਲੈਕਟ ਕਰਨਗੇ ਮੋਦੀ ਸਾਹਿਬ ਤੇ ਉਹਨਾਂ ਨੂੰ ਵੀ ਅੱਗੇ ਰਾਸ਼ਟਰਪਤੀ ਦੇ ਥਰੂ ਕਾਉਂਸਲ ਆਫ ਮਿਨਿਸਟਰ ਦੇ ਵਿੱਚ ਜਗ੍ਹਾ ਦਵਾਉਣਗੇ ਅਪੁਆਇੰਟ ਕਰਾਉਣਗੇ ਬਹੁਤ ਇੰਪੋਰਟੈਂਟ ਗੱਲ ਹੈਗੀ ਯਾਦ ਰੱਖਿਓ ਦੂਸਰੀ ਗੱਲ ਹੁਣ ਮੈਂ ਤੁਹਾਨੂੰ ਪਿੱਛੇ ਕੀ ਕਹਿ ਕੇ ਹਟਿਆ ਵੀ ਹੁਣ ਫਰਜ਼ ਕਰੋ ਬੀਜੇਪੀ ਕੋਲ 300 ਬੰਦੇ ਨੇ ਬੀਜੇਪੀ ਦੀ ਸਰਕਾਰ ਹੈਗੀ ਹੁਣ 300 ਤੋਂ 300 ਬੰਦਿਆਂ ਨੂੰ ਥੋੜੀ ਮੋਦੀ ਸਾਹਿਬ ਮੰਤਰੀ ਦਾ ਦਰਜਾ ਦੇਣਗੇ ਇਹ ਗੱਲ ਪਹਿਲਾਂ ਹੁੰਦੀ ਸੀਗੀ ਸਮਝੋ ਧਿਆਨ ਦੇ ਨਾਲ 1999 ਦੇ ਅਰਾਊਂਡ ਕੀ ਹੁੰਦਾ ਸੀ ਆਪਣੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਬਣ ਜਾਂਦੀ ਸੀ ਹੁਣ ਫਰਜ਼ ਕਰੋ ਤੁਸੀਂ ਜਿਹੜੇ ਵੀਡੀਓ ਸੁਣ ਰਹੇ ਹੋ ਤੁਹਾਨੂੰ ਕੱਲ੍ਹ ਟਿਕਟ ਮਿਲ ਜੇ ਤੁਸੀਂ ਐਮਪੀ ਬਣ ਜਾਓ ਲੋਕ ਸਭਾ ਦੇ ਵਿੱਚ ਚੁਣੇ ਜਾਓ ਠੀਕ ਹੈ ਤਾਂ ਤੁਹਾਡਾ ਵੀ ਜੀ ਕਰੂਗਾ ਵੀ ਮੈਂ ਮੰਤਰੀ ਬਣਾ ਯਾਰ ਮੰਤਰੀ ਦਾ ਟੌਹਰੇ ਅੱਡ ਹੁੰਦੀ ਹੈ ਮੰਤਰੀ ਨੂੰ ਬੱਤੀ ਵਾਲੀ ਗੱਡੀ ਮਿਲਦੀ ਹੈ ਹੋਰ ਕਈ ਸਹੂਲਤਾਂ ਮਿਲਦੀਆਂ ਨੇ ਠੀਕ ਹੈ ਗਨਮੈਨ ਮਿਲਦੇ ਨੇ 10-12 ਸੋ ਇਸ ਲਾਲਚ ਹੁੰਦਾ ਹੈਗਾ ਇਹ ਅਕਸਰ ਆਮ ਜਿਹੜੇ ਸੰਸਦ ਹੁੰਦੇ ਨੇ ਐਮਪੀ ਹੁੰਦੇ ਨੇ ਉਹਨਾਂ ਨੂੰ ਹੋ ਜਾਂਦਾ ਹੈਗਾ ਤੇ ਪਹਿਲਾਂ ਚੱਲਦਾ ਵੀ ਇਹ ਸੀਗਾ ਪ੍ਰਧਾਨ ਮੰਤਰੀ ਦੀ ਪਹਿਲਾਂ ਡਿਸਕ੍ਰਿਪਸ਼ਨ ਹੁੰਦੀ ਸੀਗੀ ਮਰਜ਼ੀ ਹੁੰਦੀ ਸੀਗੀ ਵੀ ਉਹ ਕਿੰਨੇ ਮਰਜ਼ੀ ਜਿਹੜੇ ਮਿਨਿਸਟਰ ਨੇਗੇ ਮੰਤਰੀ ਨੇ ਉਹ ਬਣਾ ਸਕਦਾ ਸੀ ਹੁਣ ਇਹਦੇ ਨਾਲ ਪ੍ਰੋਬਲਮ ਕੀ ਆਉਂਦੀ ਸੀ ਇਹਦੇ ਨਾਲ ਪਾਲਿਸੀ ਪ੍ਰਾਇਰਸੀਜ਼ ਆਉਂਦਾ ਸੀਗਾ ਹਰੇਕ ਬੰਦਾ ਆਪਦੇ ਕੰਮਾਂ ਦੇ ਵਿੱਚ ਆਜ਼ਾਦ ਹੋ ਜਾਂਦਾ ਸੀ ਇਹਦੇ ਨਾਲ ਕੀ ਹੁੰਦਾ ਸੀ ਜਿਹੜੇ ਡਿਸੀਜਨ ਹੁੰਦੇ ਸੀ ਉਹਦੇ ਵਿੱਚ ਇੰਟਰਫੇਰੈਂਸ ਕਾਫੀ ਹੋਣ ਲੱਗ ਜਾਂਦੇ ਮਤਭੇਦ ਕਾਫੀ ਰਹਿਣ ਲੱਗੇ ਸੀ ਕੋਈ ਬੰਦਾ ਕਹਿੰਦਾ ਕੋਈ ਮੰਤਰੀ ਕਹਿੰਦਾ ਵੀ ਇਹ ਸਰਕਾਰ ਦਾ ਜਿਹੜਾ ਫੈਸਲਾ ਇਹਦੇ ਮੈਂ ਹੱਕ 'ਚ ਆ ਕੋਈ ਕਹਿੰਦਾ ਸੀ ਇਹਦੇ ਮੈਂ ਹੱਕ 'ਚ ਨਹੀਂ ਸੋ ਇਦਾਂ ਕਰਦੇ ਕਰਦੇ ਕਾਫੀ ਜਿਹੜੇ ਡਿਸੀਜਨ ਸੀ ਉਹਦੇ ਵਿੱਚ ਮਤਭੇਦ ਰਹਿਣ ਲੱਗੇ ਸੀ ਸੋ ਫਿਰ ਸੰਵਿਧਾਨ ਦੇ ਵਿੱਚ 91 ਅਮੈਂਡਮੈਂਟ ਕਰਵਾਏਗੀ ਉਹਨੇ ਕੀ ਕੀਤਾ ਉਹਨੇ ਇਹ ਜਿਹੜਾ ਮੰਤਰੀ ਪਰਿਸ਼ਦ ਦੀ ਜਿਹੜੀ ਸਟਰੈਂਥ ਸੀ ਉਹਦੇ ਉੱਪਰ ਇੱਕ ਕੈਪ ਫਿਕਸ ਕਰਤੀ ਕੀ ਕਰਤਾ ਉਹਨਾਂ ਨੇ ਕਹਿਤਾ ਵੀ ਲੋਕ ਸਭਾ ਦੇ ਵਿੱਚ ਜਿਹੜੇ ਕਾਉਂਸਲ ਆਫ ਮਿਨਿਸਟਰ ਹੋਣਗੇ ਉਹ ਲੋਕ ਸਭਾ ਦੇ ਜਿੰਨੇ ਸਟਰੈਂਥ ਹੈ ਉਹਦੀ 15% ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ ਹੁਣ ਇਹਨੂੰ ਸਮਝੋ ਧਿਆਨ ਦੇਣਾ ਲੋਕ ਸਭਾ ਦੇ ਵਿੱਚ ਟੋਟਲ ਮੈਂਬਰ ਇਸ ਟਾਈਮ 545 ਨੇ 545 ਦਾ 15% ਕਰ ਦਿਓ 80 ਦੇ ਅਰਾਊਂਡ ਬੰਦੇ ਬਣ ਜਾਣਗੇ ਹੁਣ ਜਿਹੜੇ 80 ਦੇ ਅਰਾਊਂਡ ਬੰਦੇ ਨੇਗੇ ਉਹ 80 ਬੰਦੇ ਹੀ ਜਿਹੜੇ ਕਾਉਂਸਲ ਆਫ ਮਿਨਿਸਟਰ ਨੇ ਇਹ ਅਹੁਦਿਆਂ ਦੇ ਉੱਪਰ ਆ ਸਕਦੇ ਨੇਗੇ ਇਹ ਬਹੁਤ ਇੰਪੋਰਟੈਂਟ ਗੱਲ ਹੈ ਇਹ ਕੈਪ ਲਗਾ ਦਿੱਤੀ ਗਈ ਸੀਗੀ 91 ਅਮੈਂਡਮੈਂਟ ਨੇ ਜੋ ਕਿ 2003 ਦੇ ਵਿੱਚ ਕਰਵਾਈ ਗਈ ਸੀ ਇਸੇ ਅਮੈਂਡਮੈਂਟ ਨੇ ਜਿਹੜਾ ਸਟੇਟ ਲੈਜਿਸਲੇਸ਼ਨ ਹੈ ਉਹਦੇ ਵਿੱਚ ਵੀ ਚੇਂਜ ਕਰਤਾ ਹੁਣ ਆਰਟੀਕਲ 164 ਜੋ ਕਿ ਸਟੇਟ ਲੈਜਿਸਲੇਸ਼ਨ ਵਿੱਚ ਆਪਾਂ ਪੜ੍ਹਾਂਗੇ ਉਹਦੇ ਵਿੱਚ ਇੱਥੇ ਹੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਉਹਦੇ ਵਿੱਚ ਇਹ ਦੱਸਿਆ ਹੈ ਵੀ ਜਿਹੜੀਆਂ ਸਟੇਟ ਦੀਆਂ ਵਿਧਾਨ ਸਭਾ ਨੇ ਉਹਦੇ ਵਿੱਚ ਵੀ ਜਿਹੜੇ ਮੰਤਰੀ ਹੋਣਗੇ ਉਹਨਾਂ ਦੀ ਗਿਣਤੀ ਵੀ ਉਸ ਵਿਧਾਨ ਸਭਾ ਦੀ ਜਿੰਨੀ ਸਟਰੈਂਥ ਹੈ ਉਹਦੇ 15% ਤੋਂ ਜ਼ਿਆਦਾ ਨਹੀਂ ਹੋ ਸਕਦੀ ਫੋਰ ਐਗਜ਼ਾਮਪਲ ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬ ਦੀਆਂ ਵਿਧਾਨ ਸਭਾ ਸੀਟਾਂ ਕਿੰਨੀਆਂ ਨੇ 117 117 ਦਾ 15% ਕਰ ਦਿਓ ਕਿੰਨੀਆਂ ਹੋ ਗਿਆ 17 ਕੁਛ ਹੋ ਗਿਆ ਯਾਨੀ ਕਿ 18 ਤੋਂ ਜ਼ਿਆਦਾ ਮੰਤਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨਹੀਂ ਹੋ ਸਕਦੇ ਜਿਨ੍ਹਾਂ ਕੋਲ ਕੈਬਨਿਟ ਦੇ ਅਹੁਦੇ ਨੇਗੇ ਵੱਖੋ ਵੱਖਰੇ ਮਹਿਕਮੇ ਦਾ ਚਾਰਜ ਜਿਨ੍ਹਾਂ ਨੂੰ ਕੈਪਟਨ ਸਾਹਿਬ ਨੇ ਦੇਣਾ ਉਹ 18 ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ ਇਹ ਕੰਡੀਸ਼ਨ ਸਟੇਟਾਂ ਦੇ ਉੱਪਰ ਵੀ ਲੱਗੀ ਹੁੰਦੀ ਹੈ ਬਟ ਇੱਥੇ ਕੁਝ ਕੁ ਸਟੇਟਾਂ ਨੂੰ ਐਕਸੈਪਸ਼ਨ ਹੈ ਜਿਵੇਂ ਕਿ ਦਿੱਲੀ ਦੀ ਗੱਲ ਕਰੀਏ ਦਿੱਲੀ ਦੇ ਵਿੱਚ ਜਿਹੜੀ ਇਹ 15% ਸਟਰੈਂਥ ਦੀ ਜਿਹੜੀ ਇਹ ਕ੍ਰਾਈਟੇਰੀਆ ਇਹ 15 ਵਾਲਾ ਨਹੀਂ ਹੈਗਾ ਦਿੱਲੀ ਦੇ ਵਿੱਚ ਸਿਰਫ 10% ਜਿਹੜੇ MLA ਨੇਗੇ ਦਿੱਲੀ ਦੀ ਵਿਧਾਨ ਸਭਾ ਦੇ ਉਹ ਵੀ ਮਿਨਿਸਟਰ ਬਣ ਸਕਦੇ ਨੇਗੇ ਤੇ ਇੰਪੋਰਟੈਂਟ ਗੱਲ ਇਹ ਹੈ ਕੁਝ ਕੁ ਹੋਰ ਸਟੇਟਾਂ ਨੇ ਜਿਵੇਂ ਕਿ ਸਿੱਕਿਮ ਮਿਜ਼ੋਰਮ ਗੋਆ ਇਹਨਾਂ ਦੇ ਵਿੱਚ ਵੀ ਘੱਟੋ ਘੱਟ ਜਿਹੜੇ 32-32 ਤੇ 40 ਜਿਹੜੇ MLA ਨੇ ਘੱਟੋ ਘੱਟ ਇਹਨਾਂ ਕੋਲ 7 ਮਿਨਿਸਟਰਾਂ ਦਾ ਅਹੁਦਾ ਹੋਣਾ ਚਾਹੀਦਾ ਹੈਗਾ ਇਹ ਗੱਲ ਯਾਦ ਰੱਖਿਓ ਤੇ ਸਟੇਟਾਂ ਰਿਗਾਰਡਿੰਗ ਇੱਕ ਗੱਲ ਹੋਰ ਯਾਦ ਰੱਖਿਓ ਮੈਕਸੀਮਮ 15% ਤੋਂ ਜ਼ਿਆਦਾ ਉਸ ਹਾਊਸ ਦੀ ਜਿੰਨੀ ਸਟਰੈਂਥ ਹੈ ਉਹਦੀ 15% ਤੋਂ ਜ਼ਿਆਦਾ ਮੰਤਰੀ ਨਹੀਂ ਹੋਣੇ ਚਾਹੀਦੇ ਤੇ ਮਿਨੀਮਮ ਘੱਟੋ ਘੱਟ 12 ਤਾਂ ਹੋਣੇ ਹੀ ਚਾਹੀਦੇ ਨੇ ਉਸ ਸਟੇਟ ਦੀ ਜਿਹੜੀ ਵਿਧਾਨ ਸਭਾ ਉਹਦੇ ਵਿੱਚ ਇਹ ਗੱਲ ਆਪਾਂ ਪੰਜਾਬ ਦੇ ਜਾਂ ਹਿਮਾਚਲ ਜਾਂ ਕੋਈ ਵੀ ਸਟੇਟ ਆ ਉਹਦੇ ਕੰਟੈਸਟ ਕਰ ਰਿਹਾ ਬਟ ਜਿਹੜੀਆਂ ਐਕਸੈਪਸ਼ਨਾਂ ਨੇ ਉਹ ਮੈਂ ਤੁਹਾਨੂੰ ਇੱਥੇ ਦੱਸ ਹੀ ਦਿੱਤੀਆਂ ਜਿਵੇਂ ਕਿ ਸਿੱਕਿਮ ਮਿਜ਼ੋਰਮ ਤੇ ਗੋਆ ਇਹਨਾਂ ਦੇ ਵਿੱਚ ਘੱਟੋ ਘੱਟ 7 ਮਿਨਿਸਟਰ ਹੋਣੇ ਚਾਹੀਦੇ ਨੇ ਕਿਉਂਕਿ ਇਹਨਾਂ ਦੀ ਐਡੀ ਸਟਰੈਂਥ ਹੀ ਨੇਗੀ ਵੱਡੀਆਂ ਸਟੇਟਾਂ ਦੇ ਵਿੱਚ ਘੱਟੋ ਘੱਟ 12 ਤੇ ਮੈਕਸੀਮਮ 15% ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ ਇਹ ਗੱਲ ਤੁਸੀਂ ਯਾਦ ਰੱਖਿਓ ਅੱਗੇ ਚੱਲਦੇ ਆਪਾਂ ਇਸੇ ਆਰਟੀਕਲ 75 ਹੁਣ ਆਪਾਂ ਪੜ੍ਹ ਰਹੇ ਹਾਂ ਤਾਂ ਜਿਹੜੇ ਇਹ ਕਾਉਂਸਲ ਆਫ ਮਿਨਿਸਟਰ ਹੋਣਗੇ ਆਪਦੇ ਦਫ਼ਤਰ ਦੇ ਵਿੱਚ ਜਾਣਗੇ ਕਿਉਂਕਿ ਇਹਨਾਂ ਨੇ ਅੱਗੇ ਮਹਿਕਮੇ ਸਾਂਭਣੇ ਨੇ ਕਿਸੇ ਕੋਲ ਕੈਬਨਿਟ ਦਾ ਅਹੁਦਾ ਹੈ ਕਿਸੇ ਕੋਲ ਮਿਨਿਸਟਰ ਆਫ ਸਟੇਟ ਦਾ ਅਹੁਦਾ ਹੈ ਕਿਸੇ ਕੋਲ ਮੰਤਰਾਲੇ ਦਾ ਯਾਨੀ ਕਿ ਮਿਨਿਸਟਰੀ ਦਾ ਚਾਰਜ ਹੈ ਕਿਸੇ ਕੋਲ ਮਿਨਿਸਟਰੀ ਦੇ ਅੰਡਰ ਜਿਹੜਾ ਡਿਪਾਰਟਮੈਂਟ ਹੈ ਉਹਦਾ ਚਾਰਜ ਹੈਗਾ ਉਹ ਦਫ਼ਤਰ ਉਹਨਾਂ ਨੇ ਜਾ ਕੇ ਸਾਂਭਣੇ ਨੇ ਤੇ ਦਫ਼ਤਰ ਦੇ ਵਿੱਚ ਜਾਣ ਤੋਂ ਪਹਿਲਾਂ ਉਹਨਾਂ ਨੂੰ ਸਹੁੰ ਚੁਕਵਾਉਂਦਾ ਕੌਣ ਦੇਸ਼ ਦਾ ਰਾਸ਼ਟਰਪਤੀ ਰਾਸ਼ਟਰਪਤੀ ਹੀ ਕਾਉਂਸਲ ਆਫ ਮਿਨਿਸਟਰ ਨੂੰ ਓਥ ਐਡਮਿਨਿਸਟਰ ਕਰਦਾ ਤੇ ਇਹਨਾਂ ਦੀ ਜੇ ਤਨਖਾਹਾਂ ਤੇ ਅਲਾਉਂਸ ਦੀ ਗੱਲ ਕਰੀਏ ਉਹ ਕਿਹਦੇ ਦੁਆਰਾ ਡਿਟਰਮਾਈਨ ਕੀਤਾ ਜਾਂਦਾ ਉਹ ਡਿਟਰਮਾਈਨ ਕੀਤਾ ਜਾਂਦਾ ਪਾਰਲੀਮੈਂਟ ਦੁਆਰਾ ਬਹੁਤ ਇੰਪੋਰਟੈਂਟ ਗੱਲ ਹੈ ਇਹਨੂੰ ਆਪਾਂ ਅੱਗੇ ਵੀ ਡਿਸਕਸ ਕਰਾਂਗੇ ਹੁਣ ਅਪਾਇੰਟਮੈਂਟ ਇਹਨਾਂ ਦੀ ਗੱਲ ਕਰ ਲਈਏ ਜਿਹੜੇ ਕਾਉਂਸਲ ਆਫ ਮਿਨਿਸਟਰ ਨੇ ਇਹ ਕਿੱਥੋਂ ਕਿੱਥੋਂ ਹੋ ਸਕਦੇ ਨੇਗੇ ਤਾਂ ਆਪਾਂ ਨੂੰ ਇਹ ਗੱਲ ਤਾਂ ਪਤਾ ਲੱਗ ਗਈ ਵੀ ਕਾਉਂਸਲ ਆਫ ਮਿਨਿਸਟਰ ਨੇਗੇ ਉਹਨਾਂ ਨੂੰ ਰਾਸ਼ਟਰਪਤੀ ਅਪੁਆਇੰਟ ਕਰੂਗਾ ਔਨ ਦਾ ਏਡ ਐਂਡ ਐਡਵਾਈਸ ਆਫ ਪ੍ਰਾਈਮ ਮਿਨਿਸਟਰ ਜਿਹੜੇ ਬੰਦੇ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਕਹੂਗਾ ਵੀ ਮੈਂ ਇਹ ਬੰਦੇ ਨੂੰ
ਆਪਣੀ ਮੰਤਰੀ ਪ੍ਰੀਸ਼ਦ ਦੇ ਵਿੱਚ ਸ਼ਾਮਿਲ ਕਰਨਾ ਚਾਹੁੰਦਾ ਤਾਂ ਉਹੀ ਬੰਦੇ ਨੂੰ ਹੀ ਉਹ ਰਿਕਮੈਂਡ ਕਰੂਗਾ, ਉਹਦਾ ਨਾਮ ਤੇ ਰਾਸ਼ਟਰਪਤੀ ਨੂੰ ਭੇਜ ਦੂਗਾ ਵੀ ਇਹ ਬੰਦੇ ਨੂੰ ਆਪਾਂ ਨੇ ਕਾਉਂਸਲ ਆਫ ਮਿਨਿਸਟਰ ਅਪੁਆਇੰਟ ਕਰਨਾ। ਇਹ ਤਾਂ ਆਪਾਂ ਪਿਛਲੇ ਸਲਾਈਡਾਂ ਦੇ ਵਿੱਚ ਪੜ੍ਹ ਲਿਆ। ਹੁਣ ਜਿਹੜੇ ਉਹ ਬੰਦੇ ਕਾਉਂਸਲ ਆਫ ਮਿਨਿਸਟਰ ਦਾ ਹਿੱਸਾ ਬਣ ਗਏ, ਉਹ ਕਿੱਥੋਂ ਹੋ ਸਕਦੇ ਨੇ? ਕੀ ਉਹ ਲੋਕ ਸਭਾ ਦੇ ਵਿੱਚ ਹੋ ਸਕਦੇ ਨੇ, ਕੀ ਉਹ ਰਾਜ ਸਭਾ ਦੇ ਵਿੱਚ ਹੋ ਸਕਦੇ ਨੇ, ਜਾਂ ਉਹ ਦੋਵੇਂ ਹਾਊਸਿਸ ਦੇ ਵਿੱਚ ਹੋ ਸਕਦੇ ਨੇਗੇ? ਸਮਝੋ ਧਿਆਨ ਦੇਣਾ, ਤਾਂ ਇੰਪੋਰਟੈਂਟ ਗੱਲ ਹੈ। ਉਹ ਜਿਹੜੇ ਬੰਦੇ ਜਿਨ੍ਹਾਂ ਨੇ ਮੰਤਰੀ ਦਾ ਅਹੁਦਾ ਲੈਣਾ, ਉਹ ਪਾਰਲੀਮੈਂਟ ਦੇ ਕਿਸੇ ਵੀ ਹਾਊਸ 'ਚ ਹੋ ਸਕਦੇ ਨੇ, ਚਾਹੇ ਲੋਕ ਸਭਾ ਹੋਵੇ ਤੇ ਚਾਹੇ ਰਾਜ ਸਭਾ ਹੋਵੇ। ਪਹਿਲੀ ਗੱਲ ਕਰਦੇ ਆਪਾਂ। ਹੁਣ ਬਹੁਤ ਇਹੋ ਜਿਹੇ ਸੀਨ ਹੋਏ ਨੇਗੇ ਜੇ ਜਦੋਂ ਕੋਈ ਰਾਜ ਸਭਾ ਦੇ ਵਿੱਚੋਂ ਬੰਦਾ ਪ੍ਰਧਾਨ ਮੰਤਰੀ ਤੱਕ ਬਣਿਆ ਹੋਇਆ, ਜਿਵੇਂ ਕਿ ਮਨਮੋਹਨ ਸਿੰਘ ਰਾਜ ਸਭਾ ਦੇ MP ਹੁੰਦੇ ਸੀਗੇ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਚਿੱਤੇ ਚਿੱਤੇ ਵੀ ਨਹੀਂ ਵੀ ਮੈਨੂੰ ਕਿਹੜੇ ਵੇਲੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਤਾ, ਠੀਕ ਹੈ। ਸੋ ਏਦਾਂ ਕਈ ਇੰਸਟਾਂਸ ਹੁੰਦੇ ਨੇਗੇ। ਹੋਰ ਗੱਲ ਕਰਦੇ ਹਾਂ, ਹੋਰ ਇੱਥੇ ਇਹ ਗੱਲ ਵੀ ਲਿਖੀ ਹੋਈ ਆਪਣੇ ਸੰਵਿਧਾਨ ਦੇ ਵਿੱਚ ਵੀ ਕੋਈ ਬੰਦਾ ਜੋ ਨਾ ਤਾਂ ਲੋਕ ਸਭਾ ਦਾ ਮੈਂਬਰ ਹੈ ਨਾ ਹੀ ਉਹ ਰਾਜ ਸਭਾ ਦਾ ਮੈਂਬਰ ਹੈ। ਫੋਰ ਐਗਜ਼ਾਮਪਲ ਮੇਰੀ ਗੱਲ ਮੇਰੀ ਲਾ ਲਓ, ਠੀਕ ਹੈ। ਮੈਂ ਤਾਂ ਅੱਧ ਘਰੇ ਬੈਠਾ, ਨਾ ਮੈਂ ਲੋਕ ਸਭਾ ਦੇ ਵਿੱਚ MP ਹਾਂ, ਨਾ ਮੈਂ ਰਾਜ ਸਭਾ ਦੇ ਵਿੱਚ MP ਹਾਂ, ਬਟ ਫਿਰ ਵੀ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਰਾਸ਼ਟਰਪਤੀ ਦੇ ਥਰੂ ਮਿਨਿਸਟਰ ਅਪੁਆਇੰਟ ਕਰ ਸਕਦੇ ਨੇ, ਮੈਨੂੰ ਮੰਤਰੀ ਦਾ ਦਰਜਾ ਦੇ ਸਕਦੇ ਨੇ ਜੇ ਮੈਂ ਮੋਦੀ ਸਾਹਿਬ ਨੂੰ ਖਾਸਾ ਆਸਮ ਜੇ ਭਾ ਜਾ ਉਹਨਾਂ ਨੂੰ ਕਿਵੇਂ। ਤਾਂ ਇੱਥੇ ਇਹ ਗੱਲ ਲਿਖੀ ਹੋਈ ਹੈ ਵੀ ਕੋਈ ਵੀ ਮਿਨਿਸਟਰ ਜੋ ਵੀ ਕਿਸੇ ਵੀ ਹਾਊਸ ਦਾ ਮੈਂਬਰ ਨਹੀਂ ਹੈਗਾ, ਇਸ ਪਾਰਲੀਮੈਂਟ ਦੇ ਕਿਸੇ ਵੀ ਹਾਊਸ ਦਾ ਮੈਂਬਰ ਨਹੀਂ ਹੈਗਾ, ਉਹ ਮਿਨਿਸਟਰ ਰਹਿ ਸਕਦਾ, ਮਿਨਿਸਟਰ ਬਣ ਸਕਦਾ, ਬਟ ਇੱਕ ਕੰਡੀਸ਼ਨ ਹੈ। ਕੰਡੀਸ਼ਨ ਇਹ ਹੈ ਉਹਨੂੰ 6 ਮਹੀਨਿਆਂ ਦੇ ਵਿੱਚ ਮਿਨਿਸਟਰ ਸੌਰੀ ਮੈਂਬਰ ਆਫ ਪਾਰਲੀਮੈਂਟ ਬਣਨਾ ਪਊਗਾ, ਚਾਹੇ ਤਾਂ ਲੋਕ ਸਭਾ ਦਾ ਚਾਹੇ ਰਾਜ ਸਭਾ ਦਾ। ਜੇ ਉਹ ਬੰਦੇ ਨੇ ਲੋਕ ਸਭਾ ਦਾ ਮੈਂਬਰ ਬਣਨਾ ਤਾਂ ਉਹਨੂੰ ਇਲੈਕਸ਼ਨ ਕਰਵਾਉਣੀ ਆ, ਵੋਟਾਂ ਪਵਾ ਕੇ ਜਿਤਿਆ ਕੇ ਲੋਕ ਸਭਾ ਦੇ ਵਿੱਚ ਲਿਆਉਣਾ ਪਊਗਾ 6 ਮਹੀਨਿਆਂ ਦੇ ਅੰਦਰ ਅੰਦਰ, ਤੇ ਜੇ ਉਹਨੂੰ ਰਾਜ ਸਭਾ ਦੇ ਵਿੱਚ ਭੇਜਣਾ ਤਾਂ ਉਹਨੂੰ ਨੋਮੀਨੇਟ ਕਰਕੇ, ਠੀਕ ਹੈ। ਇਹ ਇੰਪੋਰਟੈਂਟ ਗੱਲ ਹੈ, ਕੋਈ ਬੰਦਾ ਬਾਹਰੋਂ ਪਾਰਲੀਮੈਂਟ ਦੇ ਬਾਹਰੋਂ ਵੀ ਕਿਸੇ ਬੰਦੇ ਨੂੰ ਮਿਨਿਸਟਰ ਅਪੁਆਇੰਟ ਕੀਤਾ ਜਾ ਸਕਦਾ, ਬਟ ਇੰਪੋਰਟੈਂਟ ਗੱਲ ਇਹ ਹੈ ਉਹਨੂੰ 6 ਮਹੀਨਿਆਂ ਦੇ ਅੰਦਰ ਅੰਦਰ ਕਿਸੇ ਵੀ ਹਾਊਸ ਦਾ ਮੈਂਬਰ ਬਣਾਉਣਾ ਪਊਗਾ। ਇਹ ਬਹੁਤ ਇੰਪੋਰਟੈਂਟ ਗੱਲ ਹੈ, ਯਾਦ ਰੱਖੋ। ਅਗਲੀ ਗੱਲ, ਜੋ ਜਿਹੜਾ ਵੀ ਬੰਦਾ ਕੋਈ ਵੀ ਬੰਦਾ ਜਿਹੜਾ ਵੀ ਮਿਨਿਸਟਰ ਹੋਵੇ ਜਿਹਦੇ ਕੋਲ ਮੰਤਰੀ ਦਾ ਅਹੁਦਾ ਹੋਵੇ, ਉਹਦੇ ਕੋਲ ਹੁਣ ਇੱਕ ਸਪੈਸ਼ਲ ਅਧਿਕਾਰ ਹੁੰਦਾ, ਉਹ ਕੀ ਹੈ? ਉਹ ਪਾਰਲੀਮੈਂਟ ਦੇ ਕਿਸੇ ਵੀ ਹਾਊਸ ਦੇ ਵਿੱਚ ਜਾ ਕੇ ਬੋਲ ਸਕਦਾ, ਉਹਦੀਆਂ ਜਿਹੜੀਆਂ ਪ੍ਰੋਸੀਡਿੰਗਸ ਨੇ ਉਹਨਾਂ ਨੂੰ ਅਟੈਂਡ ਕਰ ਸਕਦਾ ਹੈਗਾ। ਕਿਵੇਂ? ਹੁਣ ਕੋਈ ਵੀ ਮੰਤਰੀ ਹੈ, ਫੋਰ ਐਗਜ਼ਾਮਪਲ ਸ਼ਾਹ ਜੀ ਨੇ, ਸ਼ਾਹ ਜੀ ਲੋਕ ਸਭਾ ਦੇ ਵਿੱਚ ਚੁਣੇ ਗਏ ਨੇ, ਮੈਂਬਰ ਆਫ ਪਾਰਲੀਮੈਂਟ ਇਹ ਲੋਕ ਸਭਾ ਦੇ ਨੇਗੇ, ਠੀਕ ਹੈ। ਇਹ ਲੋਕ ਸਭਾ ਦੇ ਵਿੱਚ ਇਹ ਇਲੈਕਟ ਹੋਏ ਨੇ, ਵੋਟਾਂ ਜਿੱਤ ਕੇ ਆਏ ਨੇਗੇ। ਹੁਣ ਸ਼ਾਹ ਜੀ ਆਹ ਦੇਖੋ ਗ੍ਰੀਨ ਕਾਰਪੇਟ ਹੈ, ਇਹਦਾ ਮਤਲਬ ਲੋਕ ਸਭਾ ਦਾ ਹਾਊਸ ਹੈ। ਸ਼ਾਹ ਜੀ ਇੱਧਰ ਵੀ ਬੋਲ ਰਹੇ ਨੇ ਰੈੱਡ ਕਾਰਪੇਟ ਜਿੱਥੇ ਵਿਛਿਆ ਹੈ, ਇਹਦਾ ਮਤਲਬ ਰਾਜ ਸਭਾ ਦਾ ਹਾਊਸ ਹੈ। ਇਹ ਕਿਵੇਂ ਹੋ ਸਕਦਾ? ਸ਼ਾਹ ਜੀ ਲੋਕ ਸਭਾ ਦੇ ਵਿੱਚ ਵੀ ਬੋਲੀ ਜਾਂਦੇ ਨੇ, ਰਾਜ ਸਭਾ ਦੇ ਵਿੱਚ ਵੀ ਬੋਲੀ ਜਾਂਦੇ ਨੇ, ਉਹ ਤਾਂ ਬੋਲ ਰਹੇ ਨੇ ਭਾਈ ਇਹਨਾਂ ਕੋਲ ਮੰਤਰੀ ਦਾ ਅਹੁਦਾ ਹੈ, ਹੋਮ ਮਿਨਿਸਟਰ ਨੇ ਗਏ, ਦੇਸ਼ ਦੇ ਗ੍ਰਹਿ ਮੰਤਰੀ ਨੇ, ਤੇ ਇਹਨਾਂ ਕੋਲ ਸਪੈਸ਼ਲ ਅਧਿਕਾਰ ਹੈ। ਇਹ ਪਾਰਲੀਮੈਂਟ ਦੇ ਕਿਸੇ ਵੀ ਹਾਊਸ ਦੀਆਂ ਜਿਹੜੇ ਮੀਟਿੰਗਸ ਨੇ ਅਟੈਂਡ ਵੀ ਕਰ ਸਕਦੇ ਨੇ, ਤੇ ਉਹਨਾਂ ਦੇ ਵਿੱਚ ਜਾ ਕੇ ਬੋਲ ਵੀ ਸਕਦੇ ਨੇ, ਜਿਵੇਂ ਕਿ ਕਿਸੇ ਬਿੱਲ ਦੇ ਉੱਪਰ ਸ਼ਾਹ ਜੀ ਇਸ ਵੇਲੇ ਬੋਲ ਰਹੇ ਨੇ, ਉਸ ਬਿੱਲ ਦੇ ਬਾਰੇ ਸਮਝਾ ਰਹੇ ਹੋਣੇ ਇਹ ਬਾਕੀ ਸੰਸਦਾਂ ਨੂੰ। ਤੇ ਜੇ ਆਪਾਂ ਬਾਕੀ ਕਿਸੇ ਆਮ ਮੈਂਬਰ ਆਫ ਪਾਰਲੀਮੈਂਟ ਦੀ ਗੱਲ ਕਰ ਲਈਏ, ਭਗਵੰਤ ਮਾਨ ਦੀ ਗੱਲ ਲੜ, ਭਗਵੰਤ ਮਾਨ ਮੈਂਬਰ ਆਫ ਪਾਰਲੀਮੈਂਟ ਤਾਂ ਜ਼ਰੂਰ ਹੈ, ਬਟ ਕੀ ਭਗਵੰਤ ਮਾਨ ਕੋਲ ਕਿਸੇ ਮੰਤਰੀ ਦਾ ਅਹੁਦਾ ਹੈਗਾ? ਬਿਲਕੁਲ ਵੀ ਨਹੀਂ। ਭਗਵੰਤ ਮਾਨ ਕੋਈ ਵੀ ਮੰਤਰੀ ਨਹੀਂ ਹੈਗਾ, ਬਟ ਪਰ ਭਗਵੰਤ ਮਾਨ ਮੈਂਬਰ ਆਫ ਪਾਰਲੀਮੈਂਟ ਜ਼ਰੂਰ ਹੈ। ਤੇ ਭਗਵੰਤ ਮਾਨ ਨੂੰ ਤੁਹਾਨੂੰ ਕਦੇ ਇਹ ਸੁਣਿਆ ਵੀ ਉਹ ਕਦੇ ਰਾਜ ਸਭਾ ਵਿੱਚ ਜਾ ਕੇ ਬੋਲਿਆ ਹੋਵੇ? ਬਿਲਕੁਲ ਵੀ ਨਹੀਂ। ਭਗਵੰਤ ਮਾਨ ਸਿਰਫ ਲੋਕ ਸਭਾ ਦਾ ਮੈਂਬਰ ਹੈ, ਲੋਕ ਸਭਾ ਵਿੱਚ ਚੁਣਿਆ ਗਿਆ, ਤੇ ਇੱਥੇ ਹੀ ਉਹ ਬੋਲ ਸਕਦਾ, ਤੇ ਇੱਥੇ ਹੀ ਇਹਦੀਆਂ ਪ੍ਰੋਸੀਡਿੰਗਸ ਨੇ, ਉਹਦਾ ਇਹ ਭਾਗ ਬਣ ਸਕਦਾ। ਤੇ ਇੰਪੋਰਟੈਂਟ ਗੱਲ ਇਹ ਹੈ, ਜਿਹੜਾ ਮਿਨਿਸਟਰ ਹੋਊਗਾ ਜਿਹਨੂੰ ਇਹ ਅਧਿਕਾਰ ਹੈ, ਉਹ ਇਹ ਕੁਛ ਤਾਂ ਕਰ ਸਕਦਾ ਵੀ ਉਸ ਹਾਊਸ ਦੀਆਂ ਮੀਟਿੰਗ ਦੇ ਵਿੱਚ ਜਾ ਸਕਦਾ, ਉੱਥੇ ਬੋਲ ਸਕਦਾ, ਉੱਥੇ ਉਹਦੀਆਂ ਪ੍ਰੋਸੀਡਿੰਗ ਮੀਟਿੰਗ ਦੇ ਵਿੱਚ ਭਾਗ ਲੈ ਸਕਦਾ, ਬਟ ਉੱਥੇ ਉਹ ਵੋਟ ਨਹੀਂ ਕਰ ਸਕਦਾ। ਵੋਟ ਉਹ ਸਿਰਫ ਉੱਥੇ ਹੀ ਕਰੂਗਾ ਜਿਹੜੇ ਹਾਊਸ ਦੇ ਵਿੱਚ ਉਹ ਇਲੈਕਟ ਹੋਏ ਹੋਵੇ। ਹੁਣ ਸ਼ਾਹ ਜੀ ਨੇ ਇਹ ਫਰਜ਼ ਕਰੋ ਸਿਟੀਜ਼ਨਸ਼ਿਪ ਅਮੈਂਡਮੈਂਟ ਉੱਪਰ ਜਿਹੜਾ ਬਿੱਲ ਸੀਗਾ, ਜਿਹੜਾ ਸਿਟੀਜ਼ਨਸ਼ਿਪ ਅਮੈਂਡਮੈਂਟ ਬਿੱਲ ਸੀ, ਉਹਦੇ ਉੱਪਰ ਡਿਸਕਸ਼ਨ ਕਰ ਰਹੇ ਨੇ ਦੋਵੇਂ ਹਾਊਸਿਸ ਦੇ ਵਿੱਚ ਜਾ ਕੇ। ਹੁਣ ਡਿਸਕਸ਼ਨ ਤੋਂ ਬਾਅਦ ਕੀ ਹੋਊਗਾ? ਉਸ ਬਿੱਲ ਦੇ ਉੱਪਰ ਵੋਟਿੰਗ ਹੁੰਦੀ ਹੈ ਜੇ ਉਸ ਬਿੱਲ ਨੂੰ ਆਪਾਂ ਨੇ ਐਕਟ ਬਣਾਉਣਾ ਹੋਵੇ। ਹੁਣ ਵੋਟਿੰਗ ਹੋਣ ਲੱਗ ਗਈ, ਸ਼ਾਹ ਜੀ ਹੁਣ ਰਾਜ ਸਭਾ ਵਿੱਚ ਜਾ ਕੇ ਵੋਟ ਪਾ ਨਹੀਂ ਸਕਦੇ। ਵੋਟ ਉਹ ਹਮੇਸ਼ਾ ਲੋਕ ਸਭਾ ਵਿੱਚ ਜਾ ਕੇ ਪਾਉਣਗੇ, ਕਿਉਂਕਿ ਉਹ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਵਿੱਚ ਚੁਣੇ ਗਏ ਨੇ, ਨਾ ਕਿ ਰਾਜ ਸਭਾ ਵਿੱਚ। ਹਾਂ, ਰਾਜ ਸਭਾ ਵਿੱਚ ਜਾ ਕੇ ਉਹ ਬੋਲ ਤਾਂ ਜ਼ਰੂਰ ਸਕਦੇ ਨੇ, ਬਟ ਇੱਥੇ ਵੋਟ ਨਹੀਂ ਪਾ ਸਕਦੇ। ਬਹੁਤ ਇੰਪੋਰਟੈਂਟ ਗੱਲ ਹੈ। ਤੇ ਬਾਕੀ ਆਪਾਂ ਨੇ ਪੜ੍ਹ ਲਿਆ ਵੀ ਇਹਨਾਂ ਦੇ ਵਿੱਚ ਕੀ ਡਿਫਰੈਂਸ ਹੈ ਆਮ ਮੈਂਬਰ ਆਫ ਪਾਰਲੀਮੈਂਟ ਤੇ ਜਿਹੜਾ ਮੰਤਰੀ ਹੁੰਦਾ ਉਹਦੇ ਵਿੱਚ। ਹੁਣ ਅੱਗੇ ਗੱਲ ਕਰਦੇ ਇਹਨਾਂ ਦੀ ਸਹੁੰ, ਓਥ। ਇਹ ਬਹੁਤ ਇੰਪੋਰਟੈਂਟ ਹੈ। ਤਾਂ ਆਪਦੇ ਦਫ਼ਤਰ ਵਿੱਚ ਆਉਣ ਤੋਂ ਪਹਿਲਾਂ ਜਿਹੜੇ ਮੰਤਰੀ ਹੁੰਦੇ ਨੇ ਦੋ ਤਰ੍ਹਾਂ ਦੀ ਸਹੁੰ ਚੱਕਦੇ ਨੇ, ਸਭ ਤੋਂ ਪਹਿਲਾਂ ਆਪਦੇ ਦਫ਼ਤਰ ਦੀ ਤੇ ਦੂਸਰਾ ਸੀਕ੍ਰੇਸੀ ਦੀ। ਸੋ ਸਮਝੋ ਧਿਆਨ ਨਾਲ, ਸਭ ਤੋਂ ਪਹਿਲੀ ਸਹੁੰ ਪ੍ਰੈਜੀਡੈਂਟ ਮੂਹਰੇ ਉਹ ਇਹ ਚੱਕਣਗੇ ਵੀ ਮੈਂ ਪੂਰੀ ਜ਼ਿੰਮੇਵਾਰੀ ਦੇ ਨਾਲ ਫੇਥ ਵਿਸ਼ਵਾਸ ਤੇ ਵਫਾਦਾਰੀ ਆਪਦੇ ਦੇਸ਼ ਦੇ ਸੰਵਿਧਾਨ ਦੇ ਪ੍ਰਤੀ ਨਿਭਾਉਂਗਾ, ਮੈਂ ਆਪਦੇ ਦੇਸ਼ ਦੀ ਸੋਵਰੇਨਟੀ ਪ੍ਰਭੂ ਸੱਤਾ ਤੇ ਇੰਟੀਗ੍ਰਿਟੀ ਯਾਨੀ ਕਿ ਅਖੰਡਤਾ ਦੀ
ਫਿਰ ਤੋਂ ਤਾਂ ਆਉਂਦੀ ਨੇ ਲੋਕ ਸਭਾ ਦੇ ਆਪਦੇ ਉਹਦੇ ਹਲਕਿਆਂ ਚੁਣ ਕੇ ਆਉਂਦੇ ਨੇ ਸੋ ਲੋਕਾਂ ਦੇ ਨਾਲ ਪੂਰਾ ਮੈਂ ਰਾਈਟ ਕਰੂੰਗਾ ਆਪਦੇ ਕਨਸਟੀਟਿਊਸ਼ਨ ਤੇ ਆਪਦੇ ਲਾਅ ਨੂੰ ਦੇਖਦੇ ਹੋਏ ਜੋ ਵੀ ਸਹੀ ਬਣਦਾ ਹੋਇਆ ਤੇ ਕਿਸੇ ਵੀ ਪਾਰਟਿਕੂਲਰ ਬੰਦੇ ਨੂੰ ਮੈਂ ਫੇਵਰ ਨਹੀਂ ਕਰੂੰਗਾ ਇਹ ਸਹੁੰ ਚੱਕਦਾ ਤੇ ਇੱਕ ਸੀਕ੍ਰੇਸੀ ਦੀ ਓਥ ਉਹ ਚੱਕਦਾ ਉਹ ਕੀ ਕਈ ਵਾਰ ਨਾ ਕੋਈ ਇੰਪੋਰਟੈਂਟ ਮੈਟਰ ਹੁੰਦਾ ਕੋਈ ਕੌਨਫੀਡੈਂਸ਼ੀਅਲ ਗੱਲ ਹੁੰਦੀ ਹੈ ਜਿਹੜੀ ਕਿਸੇ ਮੰਤਰੀ ਕੋਲ ਪਹੁੰਚ ਜਾਂਦੀ ਹੁੰਦੀ ਹੈ ਤੇ ਹੁਣ ਇਹ ਨਹੀਂ ਹੈਗਾ ਵੀ ਉਹ ਮੰਤਰੀ ਉਹ ਕੌਨਫੀਡੈਂਸ਼ੀਅਲ ਗੱਲਾਂ ਲੋਕਾਂ ਨੂੰ ਦੱਸਦਾ ਫਿਰ ਨਾ ਇਹ ਗੱਲ ਉਹ ਸੀਕ੍ਰੇਸੀ ਦੀ ਓਥ ਨੂੰ ਚੱਕਣੀ ਪੈਂਦੀ ਹੈ ਕੋਈ ਵੀ ਇਹੋ ਜਿਹਾ ਮੈਟਰ ਜਿਹੜਾ ਵੀ ਯੂਨੀਅਨ ਮੰਤਰੀ ਦੇ ਕੰਸੀਡਰੇਸ਼ਨ ਦੇ ਵਿੱਚ ਆ ਜਾਏ ਤੇ ਉਹ ਉਹਨੂੰ ਕਮਿਊਨੀਕੇਟ ਕਰਨ ਦੀ ਇਜਾਜ਼ਤ ਨਹੀਂ ਹੈਗੀ ਤਾਂ ਉਹ ਨਹੀਂ ਕਰ ਸਕਦਾ ਹਾਂ ਕੁਝ ਕੁ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਉਹਨੂੰ ਅਕਸਰ ਕਮਿਊਨੀਕੇਟ ਕਰਨੀਆਂ ਪੈਂਦੀਆਂ ਨੇ ਤਾਂ ਉਹ ਕਰ ਦਿੰਦਾ ਬਟ ਕਈ ਹਰੇਕ ਗੱਲ ਨਹੀਂ ਉਹ ਕਮਿਊਨੀਕੇਟ ਕਰ ਸਕਦਾ ਇਹ ਸੀਕ੍ਰੇਸੀ ਦੀ ਓਥ ਵੀ ਚੱਕਦਾ ਤਨਖਾਹਾਂ ਦੀ ਗੱਲ ਕਰਦੇ ਇਹਨਾਂ ਦੀਆਂ ਤਾਂ ਦੇਖੋ ਇਹਨਾਂ ਦੀ ਤਨਖਾਹਾਂ ਜਿਹੜੀਆਂ ਵੀ ਮੈਂਬਰ ਆਫ ਪਾਰਲੀਮੈਂਟ ਨੇ ਮੈਂਬਰ ਆਫ ਵਿਧਾਨ ਸਭਾ ਦੇ ਮੈਂਬਰ ਨੇਗੇ ਠੀਕ ਹੈ ਇਹ ਮੰਤਰੀ ਹੋ ਗਏ ਇਹਨਾਂ ਨੂੰ ਜਿਹੜੀ ਤਨਖਾਹਾਂ ਨੇ ਇਹਨਾਂ ਦੀਆਂ ਉਹ ਪਾਰਲੀਮੈਂਟ ਦੁਆਰਾ ਮਤਲਬ ਡਿਫਾਈਨ ਕੀਤੇ ਜਾਂਦੇ ਨੇ ਸਟੇਟ ਦੀ ਗੱਲ ਕਰੀਏ ਸਟੇਟ ਦੇ ਜਿਹੜੇ ਐਮਐਲਏ ਨੇ ਉਹਨਾਂ ਦੀ ਤਨਖਾਹ ਜਿਹੜੀ ਸਟੇਟ ਦੀ ਵਿਧਾਨ ਸਭਾ ਉਹਦੇ ਦੁਆਰਾ ਡਿਫਾਈਨ ਕੀਤੀ ਜਾਂਦੀ ਨੇਗੀ ਹੁਣ ਆਪਾਂ ਅਕਸਰ ਪੜ੍ਹਦੇ ਹਾਂ ਕੈਪਟਨ ਸਾਹਿਬ ਨੇ ਉਹਦੇ ਵਿਧਾਇਕਾਂ ਦੀ ਤਨਖਾਹ ਵਧਾਤੀ 10,000 20,000 30,000 ਤਨਖਾਹ ਵਧਾਤੀ ਉਹ ਕਿਵੇਂ ਵਧਾਉਂਦੇ ਨੇ ਉਹ ਐਕਟ ਪਾਸ ਹੁੰਦਾ ਹੈ ਸਮਝੋ ਧਿਆਨ ਦੇ ਨਾਲ ਸੰਵਿਧਾਨ ਚ ਥੋੜੀ ਕੁਛ ਐਡ ਕਰਦੇ ਨੇ ਤਾਂ ਇਹਨਾਂ ਦੀ ਤਨਖਾਹਾਂ ਵਧਾਉਣ ਦੀ ਪਾਵਰ ਹੁਣ ਇੱਥੇ ਧਿਆਨ ਨਾਲ ਸਮਝੋ ਡੀਪੀਐਸਪੀ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਚੈਪਟਰ ਪੜ੍ਹਾਇਆ ਸੀ ਇੱਕ ਗੱਲ ਦੱਸੀ ਸੀ ਸੰਵਿਧਾਨ ਦੇ ਵਿੱਚ ਕੋਈ ਵੀ ਚੀਜ਼ ਲਿਖੀ ਹੋਵੇ ਉਸ ਲਿਖੀ ਹੋਈ ਚੀਜ਼ ਨੂੰ ਜੇ ਲਾਗੂ ਕਰਾਉਣਾ ਹੋਵੇ ਗਰਾਊਂਡ ਲੈਵਲ ਦੇ ਉੱਪਰ ਤਾਂ ਪਾਰਲੀਮੈਂਟ ਕੀ ਕਰਦੀ ਹੈ ਪਾਰਲੀਮੈਂਟ ਐਕਟ ਲੈ ਕੇ ਆਉਂਦੀ ਹੁੰਦੀ ਹੈ ਹੁਣ ਇੱਥੇ ਕੀ ਲਿਖਿਆ ਹੈ ਵੀ ਇਹਨਾਂ ਦੀ ਜਿਹੜੀ ਤਨਖਾਹਾਂ ਨੇ ਮਿਨਿਸਟਰਾਂ ਦੀਆਂ ਉਹ ਡਿਟਰਮਾਈਨ ਕਿਹਦੇ ਦੁਆਰਾ ਕੀਤੀਆਂ ਜਾਣਗੀਆਂ ਉਹ ਡਿਟਰਮਾਈਨ ਕੀਤੀਆਂ ਜਾਣਗੀਆਂ ਪਾਰਲੀਮੈਂਟ ਦੁਆਰਾ ਇਹ ਗੱਲ ਸੰਵਿਧਾਨ ਦੇ ਵਿੱਚ ਲਿਖਤੀ ਹੁਣ ਪਾਰਲੀਮੈਂਟ ਨੇ ਇਸ ਚੀਜ਼ ਨੂੰ ਜੇ ਲਾਗੂ ਕਰਾਉਣਾ ਤਾਂ ਪਾਰਲੀਮੈਂਟ ਕੀ ਕਰੂਗੀ ਪਾਰਲੀਮੈਂਟ ਐਕਟ ਲੈ ਕੇ ਆਊਗੀ ਸੋ ਪਾਰਲੀਮੈਂਟ 1952 ਦੇ ਵਿੱਚ ਐਕਟ ਲੈ ਕੇ ਆਈ ਸੀ ਸੈਲਰੀਜ਼ ਐਂਡ ਅਲਾਉਂਸ ਆਫ ਮਿਨਿਸਟਰ ਐਕਟ 1952 ਇਸ ਐਕਟ ਨੂੰ ਟਾਈਮ ਬਾਅਦ ਉਹ ਰੀਨਿਊ ਕਰੀ ਜਾਂਦੇ ਨੇ ਤੇ ਮੰਤਰੀਆਂ ਦੇ ਜਿਹੜੇ ਤਨਖਾਹਾਂ ਨੇ ਉਹ ਵਧਾਏ ਜਾਂਦੇ ਨੇਗੇ ਠੀਕ ਹੈ ਸੋ ਇਹ ਗੱਲ ਹੈਗੀ ਪ੍ਰਧਾਨ ਮੰਤਰੀ ਦੀ ਗੱਲ ਕਰੀਏ ਉਹਨੂੰ ਤਨਖਾਹ ਪ੍ਰਧਾਨ ਮੰਤਰੀ ਤੌਰ ਤੇ ਥੋੜੀ ਮਿਲਦੀ ਹੈ ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਤਨਖਾਹ ਹੋਊਗੀ ਉਹੀ ਤਨਖਾਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲੂਗੀ ਇਹ ਗੱਲ ਯਾਦ ਰੱਖਿਓ ਉਵੇਂ ਹੀ ਜਿਹੜੇ ਇਹ ਮੰਤਰੀ ਨੇ ਮਿਨਿਸਟਰ ਨੇ ਇਹਨਾਂ ਦੀ ਤਨਖਾਹ ਦੀ ਗੱਲ ਕਰੀਏ ਤਾਂ ਇਹ ਦੇਖੋ ਲੋਕ ਸਭਾ ਜਾਂ ਰਾਜ ਸਭਾ ਵਿੱਚ ਚੁਣ ਕੇ ਕੀ ਆਏ ਨੇ ਚੁਣ ਕੇ ਤਾਂ ਇਹ ਮੈਂਬਰ ਆਏ ਨੇ ਐਮਪੀ ਚੁਣ ਕੇ ਆਏ ਨੇ ਸੋ ਇਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਮੈਂਬਰ ਆਫ ਪਾਰਲੀਮੈਂਟ ਨੂੰ ਜਿਹੜੀ ਤਨਖਾਹ ਮਿਲਦੀ ਹੈ ਉਹੀ ਤਨਖਾਹ ਮਿਲੂਗੀ ਹਾਂ ਜਿਹੜੇ ਮੰਤਰੀ ਹੁੰਦੇ ਨੇ ਉਹਨਾਂ ਨੂੰ ਆਮ ਐਮਪੀ ਦੇ ਮੁਕਾਬਲੇ ਕੁਝ ਕੁ ਸਪੈਸ਼ਲ ਅਲਾਉਂਸ ਮਿਲਦੇ ਨੇ ਉਹਨਾਂ ਦੇ ਰੈਂਕ ਦੇ ਹਿਸਾਬ ਨਾਲ ਬੱਤੀ ਵਾਲੀ ਗੱਡੀ ਗਨਮੈਨ 8-10 ਜ਼ਿਆਦੇ ਮਿਲ ਜਾਂਦੇ ਨੇ ਅਕੋਮੋਡੇਸ਼ਨ ਫ੍ਰੀ ਹੁੰਦੀ ਹੈ ਟਰੈਵਲ ਅਲਾਉਂਸ ਉਹ ਕਾਫੀ ਸਹੂਲਤਾਂ ਇਹਨਾਂ ਨੂੰ ਮੰਤਰੀਆਂ ਨੂੰ ਮਿਲ ਜਾਂਦੀ ਹੁੰਦੀ ਨੇਗੀਆਂ ਰਿਸਪੋਂਸਿਬਿਲਟੀਜ਼ ਦੀ ਗੱਲ ਕਰਦੇ ਹਾਂ ਬਹੁਤ ਇੰਪੋਰਟੈਂਟ ਪਾਰਟਿਕੂਲਰ ਟੌਪਿਕ ਹੈ ਇਹਦੇ ਵਿੱਚੋਂ ਪੀਪੀਐਸਸੀ ਨੇ 2019 ਦਾ ਜਿਹੜਾ ਪੀਸੀਐਸ ਪੇਪਰ ਸੀਗਾ ਉਹਦੇ ਵਿੱਚ ਕੁਐਸਚਨ ਪੁੱਛਿਆ ਸੀ ਤਾਂ ਦੇਖੋ 2-3 ਤਰ੍ਹਾਂ ਦੀ ਰਿਸਪੋਂਸਿਬਿਲਟੀ ਹੁੰਦੀ ਨੇਗੀਆਂ ਸਮਝਦਾ ਸਭ ਤੋਂ ਪਹਿਲੀ ਹੈਗੀ ਜੀ ਕਲੈਕਟਿਵ ਰਿਸਪੋਂਸਿਬਿਲਟੀ ਆਰਟੀਕਲ 75 ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਵੀ ਜਿਹੜਾ ਕਾਉਂਸਲ ਆਫ ਮਿਨਿਸਟਰ ਨੇ ਮੰਤਰੀ ਪਰਿਸ਼ਦ ਨੇ ਉਹ ਕਲੈਕਟਿਵਲੀ ਕਿਹਨੂੰ ਰਿਸਪੋਂਸਿਬਲ ਨੇ ਉਹ ਕਲੈਕਟਿਵਲੀ ਰਿਸਪੋਂਸਿਬਲ ਨੇ ਹਾਊਸ ਆਫ ਪੀਪਲ ਨੂੰ ਯਾਨੀ ਕਿ ਲੋਕ ਸਭਾ ਨੂੰ ਇੱਥੇ ਕਈ ਵਾਰ ਕੁਐਸਚਨ ਵਿੱਚ ਪਾਰਲੀਮੈਂਟ ਪਾ ਲੈਂਦਾ ਪੇਪਰ ਵਾਲਾ ਤੇ ਉੱਥੇ ਗਲਤ ਹੋ ਜਾਂਦਾ ਪਾਰਲੀਮੈਂਟ ਨੂੰ ਕਲੈਕਟਿਵਲੀ ਰਿਸਪੋਂਸਿਬਲ ਨਹੀਂ ਹੈਗੇ ਉਹ ਕਲੈਕਟਿਵਲੀ ਰਿਸਪੋਂਸਿਬਲ ਹੈਗੇ ਨੇ ਲੋਅਰ ਹਾਊਸ ਨੂੰ ਯਾਨੀ ਕਿ ਲੋਕ ਸਭਾ ਨੂੰ ਇਹ ਗੱਲ ਯਾਦ ਰੱਖਿਓ ਇਹ ਕਲੈਕਟਿਵਲੀ ਰਿਸਪੋਂਸਿਬਲ ਕਾਹਤੋਂ ਨੇ ਤਾਂ ਕਿ ਜਿਹੜੇ ਵੀ ਕੈਬਨਿਟ ਦੁਆਰਾ ਡਿਸੀਜਨ ਲਏ ਜਾਂਦੇ ਨੇ ਇਹ ਕਾਉਂਸਲ ਆਫ ਮਿਨਿਸਟਰ ਉਸ ਡਿਸੀਜਨ ਦੇ ਉੱਪਰ ਬਾਈਂਡ ਹੋਣ ਇਹਨਾਂ ਦੇ ਮਤਭੇਦ ਨਾ ਹੋਣ ਤਾਂ ਕਿ ਜਿਹੜਾ ਵੀ ਪਾਲਿਸੀ ਪੈਰਾਲਿਸਿਸ ਹੈ ਉਹ ਨਾ ਹੋ ਸਕੇ ਤੇ ਅਕਸਰ ਇਹ ਗੱਲ ਆਈ ਹੈ ਸਾਹਮਣੇ ਜਦੋਂ ਕੋਈ ਵੀ ਕੈਬਨਿਟ ਮੰਤਰੀ ਮੰਤਰੀ ਹੈਗਾ ਕੋਈ ਵੀ ਉਹ ਕੈਬਨਿਟ ਦੇ ਜਿਹੜੇ ਡਿਸੀਜਨ ਹੁੰਦੇ ਨੇ ਉਹਨਾਂ ਦੇ ਨਾਲ ਸਹਿਮਤ ਨਹੀਂ ਹੁੰਦਾ ਤਾਂ ਉਹਦੇ ਕੋਲ ਸਿਰਫ ਇੱਕੋ ਚਾਰਾ ਬਚਦਾ ਹੈਗਾ ਉਹ ਆਪਦੇ ਅਹੁਦੇ ਤੋਂ ਰਿਜ਼ਾਈਨ ਦੇ ਦੇਗੀ ਸੋ ਕਾਫੀ ਇਹੋ ਜਿਹੇ ਇੰਸਟਾਂਸ ਆਏ ਨੇ ਜਿਵੇਂ ਕਿ ਬੀ ਆਰ ਅੰਬੇਦਕਰ ਸਾਹਿਬ ਨੇ ਹਿੰਦੂ ਕੋਡ ਬਿਲ ਆਇਆ ਸੀ 1953 ਦੇ ਵਿੱਚ ਇਹਨਾਂ ਦੇ ਮਤਭੇਦ ਖੜੇ ਹੋ ਗਏ ਸੀ ਬਾਕੀ ਜਿਹੜੇ ਮੰਤਰੀ ਸੀ ਉਹਨਾਂ ਨਾਲ ਠੀਕ ਹੈ ਤਾਂ ਕਰਕੇ ਇਹਨਾਂ ਨੇ ਆਪਦੇ ਮੰਤਰੀ ਦੇ ਅਹੁਦੇ ਤੋਂ ਰਿਜ਼ਾਈਨ ਦਿੱਤਾ ਸੀਗਾ ਤੇ ਹੋਰ ਵੀ ਕਈ ਜਿਵੇਂ ਕਿ ਆਰਿਫ ਮੁਹੰਮਦ ਸਾਹਿਬ ਸੀਗੇ ਇਹਨਾਂ ਨੇ ਵੀ ਜਿਹੜਾ ਟ੍ਰਿਪਲ ਤਲਾਕ ਬਿੱਲ ਸੀ ਇਹਦੇ ਓਪੋਜੀਸ਼ਨ ਦੇ ਚੱਕਰ 'ਚ ਆਪਦੇ ਮੰਤਰੀ ਦੇ ਅਹੁਦੇ ਤੋਂ ਰੈਜ਼ਿਗਨੇਸ਼ਨ ਦਿੱਤਾ ਸੀਗਾ ਸੋ ਇਹ ਟੀਮ ਦੀ ਤਰ੍ਹਾਂ ਕੰਮ ਕਰਦੇ ਨੇ ਤੇ ਇਹ ਜਦੋਂ ਡੁੱਬਦੇ ਨੇ ਤਾਂ ਇਕੱਠੇ ਹੀ ਡੁੱਬਦੇ ਨੇਗੇ ਜਿਵੇਂ ਕਿ ਜਦੋਂ ਕੋਈ ਲੋਕ ਸਭਾ ਵਿੱਚ ਕੋਈ ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਜੇ ਨਾ ਵੀ ਸਰਕਾਰ ਦੀ ਜਿਹੜੀ ਮੈਜੋਰਟੀ ਹੈ ਉਹ ਘਟ ਗਈ ਤਾਂ ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਜਾਂਦਾ ਇਹ ਮੋਸ਼ਨ ਕੀ ਹੁੰਦੇ ਨੇ ਤਰ੍ਹਾਂ ਤਰ੍ਹਾਂ ਦੇ ਅੱਡ ਮੋਸ਼ਨ ਹੁੰਦੇ ਨੇ ਐਡਜਰਨਮੈਂਟ ਮੋਸ਼ਨ ਸੈਂਸ਼ੋਰ ਮੋਸ਼ਨ ਇਹਨਾਂ ਬਾਰੇ ਆਪਾਂ ਅੱਗੇ ਡਿਸਕਸ ਕਰਨਾ ਹਲੇ ਇੱਥੇ ਹਲੇ ਅੱਜ ਨਹੀਂ ਗੱਲ ਯਾਦ ਰੱਖੋ ਜਦੋਂ ਵੀ ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਜਾਂਦਾ ਕਾਉਂਸਲ ਆਫ ਮਿਨਿਸਟਰ ਦੇ ਅਗੇਂਸਟ ਤਾਂ ਇਹ ਮਤਲਬ ਨਹੀਂ ਹੈਗਾ ਉਹਦਾ ਵੀ ਇਕੱਲਾ ਇੱਕ ਮੰਤਰੀ ਆਪਦੇ ਅਹੁਦੇ ਤੇ ਜੋ ਕਰਨਾ ਸਾਰੇ ਦੇ ਸਾਰੇ ਮੰਤਰੀਆਂ ਨੂੰ ਰਿਜ਼ਾਈਨ ਦੇਣਾ ਪਊਗਾ ਜਦੋਂ ਵੀ ਲੋਕ ਸਭਾ ਦੇ ਵਿੱਚ ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਜੇ ਚਾਹੇ ਉਹ ਮੰਤਰੀ ਲੋਕ ਸਭਾ ਦੇ ਵਿੱਚੋਂ ਹੀ ਚੁਣਿਆ ਗਿਆ ਹੋਵੇ ਜਾਂ ਰਾਜ ਸਭਾ ਦੇ ਵਿੱਚੋਂ ਚੁਣਿਆ ਹੋਵੇ ਦੋਵੇਂ ਹਾਊਸ ਦੇ ਵਿੱਚ ਜੋ ਮੰਤਰੀ ਚੁਣੇ ਨੇ ਤਾਂ ਉਹਨਾਂ ਨੂੰ ਰਿਜ਼ਾਈਨ ਦੇਣਾ ਪਊਗਾ ਆਪਦੇ
ਉਹ ਇੰਡੀਵਿਜੁਅਲੀ ਕਿਹਨੂੰ ਰਿਸਪੋਂਸੀਬਲ ਨੇ, ਇੰਡੀਵਿਜੁਅਲੀ ਯਾਨੀ ਕਿ ਇੱਕ ਇੱਕ ਕਰਕੇ ਉਹ ਰਿਸਪੋਂਸੀਬਲ ਨੇ ਦੇਸ਼ ਦੇ ਰਾਸ਼ਟਰਪਤੀ ਨੂੰ। ਇਹਦਾ ਮਤਲਬ ਇਹ ਹੈ ਵੀ ਉਹ ਆਪਦਾ ਜਿਹੜਾ ਆਫਿਸ ਹੈ ਉਹ ਰਾਸ਼ਟਰਪਤੀ ਦੀ ਪਲੈਜ਼ਰ ਹੇਠਾਂ ਰਹਿ ਕੇ ਕੰਮ ਕਰਨਗੇ। ਬਟ ਇੱਥੇ ਇੰਪੋਰਟੈਂਟ ਗੱਲ ਇਹ ਹੈ, ਰਾਸ਼ਟਰਪਤੀ ਦੀ ਜਿਹੜੀ ਪਲੈਜ਼ਰ ਆ ਉਹਦੀ ਮਰਜ਼ੀ ਨਹੀਂ ਹੈਗੀ। ਇਹਦਾ ਮਤਲਬ ਇਹ ਨਹੀਂ ਹੈਗਾ ਜੇ ਰਾਸ਼ਟਰਪਤੀ ਦੀ ਪਲੈਜ਼ਰ ਦੇ ਹੇਠਾਂ ਰਹਿ ਕੇ ਉਹ ਕੰਮ ਕਰਨਗੇ ਤਾਂ ਰਾਸ਼ਟਰਪਤੀ ਉਹਨੂੰ ਕਦੋਂ ਵੀ ਹਟਾ ਸਕਦਾ ਹੈ ਨਾ। ਰਾਸ਼ਟਰਪਤੀ ਉਹਨਾਂ ਨੂੰ ਹਟਾ ਜ਼ਰੂਰ ਸਕਦਾ ਜੇ ਉਹਨਾਂ ਨੂੰ ਪ੍ਰਧਾਨ ਮੰਤਰੀ ਕਹੇ, ਜੇ ਪ੍ਰਧਾਨ ਮੰਤਰੀ ਕਹਿ ਦੇ ਵੀ ਆਹ ਮੰਤਰੀ ਯਾਰ ਆਪਦੀ ਪਰਫਾਰਮੈਂਸ ਇਹਦੀ ਵਧੀਆ ਨਹੀਂ ਹੈਗੀ, ਕੰਮ ਵਧੀਆ ਨਹੀਂ ਕਰ ਰਿਹਾ, ਇਹਨੂੰ ਹਟਾਉਣਾ ਬਣਦਾ ਤੇ ਉਹ ਪ੍ਰਧਾਨ ਰਾਸ਼ਟਰਪਤੀ ਨੂੰ ਕਹਿ ਸਕਦੇ ਨੇ ਪ੍ਰਧਾਨ ਮੰਤਰੀ ਵੀ ਆਹ ਬੰਦੇ ਨੂੰ ਤੁਸੀਂ ਇਹਦੇ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕਰੋ। ਠੀਕ ਹੈ, ਤੇ ਇੰਪੋਰਟੈਂਟ ਗੱਲ ਇਹ ਹੈ, ਹੁਣ ਇੱਥੇ ਸਮਝੋ ਧਿਆਨ ਦੇ ਨਾਲ, ਮੰਤਰੀ ਦੇ ਅਹੁਦੇ ਤੋਂ ਕੋਈ ਬੰਦਾ ਉਹਦੀ ਪਰਫਾਰਮੈਂਸ ਵਧੀਆ ਨਾ ਹੋਵੇ, ਆਪਦਾ ਮਹਿਕਮਾ ਤੋਂ ਨਾ ਸਾਂਭ ਰਿਹਾ ਹੋਵੇ ਜਾਂ ਉਹਦੀ ਡਿਊਟੀ ਚੰਗੀ ਤਰੀਕੇ ਦੇ ਨਾਲ ਨਾ ਨਿਭਾ ਰਿਹਾ ਹੋਵੇ ਤਾਂ ਉਹਨੂੰ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾ ਸਕਦਾ। ਬਟ ਇੰਪੋਰਟੈਂਟ ਗੱਲ ਇਹ ਹੈ, ਮੰਤਰੀ ਦੇ ਅਹੁਦੇ ਤੋਂ ਉਹਨੂੰ ਡਿਸਮਿਸ ਤਾਂ ਕਰਤਾ, ਬਟ ਇੱਥੇ ਗੱਲ ਇਹ ਯਾਦ ਰੱਖਣ ਵਾਲੀ ਹੈਗੀ ਉਹ ਮੈਂਬਰ ਆਫ ਪਾਰਲੀਮੈਂਟ ਰਹੂਗਾ ਹੀ ਰਹੂਗਾ। ਠੀਕ ਹੈ, ਮੰਤਰੀ ਦਾ ਅਹੁਦਾ ਤਾਂ ਖੋਲਿਆ, ਬਟ ਜਿਹੜਾ ਸੰਸਦ ਹੈਗਾ ਉਹ ਐਮ ਪੀ ਹੈ, ਉਹ ਤਾਂ ਉਹ ਰਹੂਗਾ ਹੀ, ਫਿਰ ਨੋਰਮਲ ਐਮ ਪੀ ਬਣ ਜੂਗਾ। ਜੇ ਮੰਤਰੀ ਨਹੀਂ ਰਿਹਾ ਤਾਂ ਨੋਰਮਲ ਐਮ ਪੀ ਬਣ ਜੂਗਾ, ਇਹ ਗੱਲ ਯਾਦ ਰੱਖਿਓ। ਤੀਸਰੀ ਆ ਗਈ ਲੀਗਲ ਰਿਸਪੋਂਸੀਬਿਲਟੀ, ਆਪਣੇ ਭਾਰਤ ਦੇ ਵਿੱਚ ਕਿਸੇ ਵੀ ਮੈਂਬਰ ਆਫ ਪਾਰਲੀਮੈਂਟ ਕੋਲ ਲੀਗਲ ਰਿਸਪੋਂਸੀਬਿਲਟੀ ਨਹੀਂ ਹੈਗੀ, ਸਮਝੋ ਧਿਆਨ ਦੇਣਾ। ਬ੍ਰਿਟੇਨ ਦੀ ਗੱਲ ਕਰਦੇ ਹਾਂ, ਬ੍ਰਿਟੇਨ ਤੇ ਭਾਰਤ ਦੇ ਵਿੱਚ ਇੱਥੇ ਕੀ ਫਰਕ ਹੈ? ਦੇਖੋ, ਬ੍ਰਿਟੇਨ ਦੇ ਵਿੱਚ ਕੋਈ ਵੀ ਰਾਜੇ ਕਿੰਗ ਦੁਆਰਾ ਆਰਡਰ ਪਾਸ ਕੀਤਾ ਜਾਂਦਾ, ਪਬਲਿਕ ਐਕਟ ਪਾਸ ਕੀਤਾ ਜਾਂਦਾ, ਉਸ ਐਕਟ ਨੂੰ ਜਿਹੜੇ ਮੰਤਰੀ ਹੋਣਗੇ ਉਹਨਾਂ ਦੁਆਰਾ ਕਾਊਂਟਰ ਸਾਈਨ ਕੀਤਾ ਜਾਂਦਾ, ਤਾਂ ਕਿ ਜੇ ਕੋਈ ਉਸ ਲਾਅ ਦੀ ਉਲੰਘਣਾ ਹੋ ਜੇ, ਵਾਇਲੇਸ਼ਨ ਹੋ ਜੇ, ਤਾਂ ਮੰਤਰੀ ਨੇਗੇ ਉਹ ਜਵਾਬ ਦੇਣਗੇ ਕੋਰਟ ਨੂੰ। ਬਟ ਭਾਰਤ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹੋ ਜਿਹਾ ਕੋਈ ਪ੍ਰੋਵੀਜ਼ਨ ਆਪਣੇ ਸੰਵਿਧਾਨ ਦੇ ਵਿੱਚ ਨਹੀਂ ਲਿਖਿਆ ਜੋ ਕਿਸੇ ਮੰਤਰੀ ਦੀ ਲੀਗਲ ਰਿਸਪੋਂਸੀਬਿਲਟੀ ਨੂੰ ਡਿਫਾਈਨ ਕਰਦਾ ਹੈਗਾ। ਸੋ ਕੋਈ ਵੀ ਐਕਟ ਪਾਸ ਹੁੰਦਾ ਹੈਗਾ ਉਹਦੀ ਜੇ ਉਲੰਘਣਾ ਹੋ ਜੇ, ਠੀਕ ਹੈ, ਤਾਂ ਉਹ ਮੰਤਰੀ ਉਹਦੇ ਲਈ ਜਵਾਬਦੇਹ ਨਹੀਂ ਹੈਗਾ। ਹੁਣ ਕੋਈ ਐਕਟ ਹੈ ਯਾਰ, ਪਾਰਲੀਮੈਂਟ ਨੇ ਤਾਂ ਐਕਟ ਬਣਾਉਣਾ, ਲੈਜਿਸਲੇਸ਼ਨ ਨੇ ਤਾਂ ਐਕਟ ਪਾਸ ਕਰਾਉਣਾ, ਹੁਣ ਉਸ ਐਕਟ ਲਾਗੂ ਕਰਾਉਣ ਨੂੰ ਕੰਮ ਕੀਦਾ? ਉਹ ਐਗਜ਼ੈਕਟਿਵ ਦਾ ਹੈਗਾ। ਹੁਣ ਐਗਜ਼ੈਕਟਿਵ ਦੇ ਵਿੱਚ ਵੀ ਅੱਗੇ ਫਰਦਰ ਐਡਮਿਨਿਸਟ੍ਰੇਸ਼ਨ ਹੈਗੀ। ਹੁਣ ਜੇ ਕਿਤੇ ਵੀ ਕੋਈ ਲੂਪ ਹੋਲ ਰਹਿ ਗਿਆ, ਲਾਅ ਕੋਈ ਪ੍ਰੋਪਰਲੀ ਲਾਗੂ ਨਹੀਂ ਹੋ ਰਿਹਾ, ਤਾਂ ਉਹ ਐਡਮਿਨਿਸਟ੍ਰੇਸ਼ਨ ਦੀ ਗਲਤੀ ਹੈ। ਹੁਣ ਮੰਤਰੀ ਇਹਦੇ ਲਈ ਜਵਾਬਦੇਹ ਨਹੀਂ ਹੈਗਾ, ਤੇ ਕੋਰਟਾਂ ਨੂੰ ਵੀ ਇਹ ਕੋਰਟਸ ਨੂੰ ਵੀ ਇਹ ਡਿਬਾਰ ਕੀਤਾ ਹੋਇਆ ਵੀ ਉਹ ਜਿਹੜੀ ਐਡਵਾਈਸ ਹੈਗੀ ਇਸ ਚੀਜ਼ ਦੇ ਉੱਪਰ, ਮੰਤਰੀਆਂ ਦੀ ਜਿਹੜੀ ਐਡਵਾਈਸ ਹੈ ਰਾਸ਼ਟਰਪਤੀ ਨੂੰ ਉਹਦੇ ਉੱਪਰ ਇਨਕੁਆਇਰ ਨਹੀਂ ਕਰ ਸਕਦੇਗੇ। ਆਰਟੀਕਲ 76 ਆ ਗਿਆ ਜੀ, ਫਿਰ ਅੱਗੇ ਆਪਣਾ ਇਹ ਅਟੋਰਨੀ ਜਨਰਲ ਆਫ ਇੰਡੀਆ ਦੇ ਨਾਲ ਗੱਲ ਕਰਦਾ। ਇਹਦੇ ਬਾਰੇ ਆਪਾਂ ਕੱਲ ਨੂੰ ਡਿਸਕਸ ਕਰਾਂਗੇ, ਕੱਲ ਨੂੰ ਜਾਂ ਪਰਸੋਂ ਅਟੋਰਨੀ ਜਨਰਲ ਆਫ ਇੰਡੀਆ ਬਾਰੇ ਇਹਦੇ ਉੱਪਰ ਅਲੱਗ ਲੈਕਚਰ ਤੁਹਾਨੂੰ ਮਿਲੂਗਾ, ਤਾਂ ਕਰਕੇ ਮੈਂ ਇੱਥੇ ਨਹੀਂ ਪੜ੍ਹਾ ਰਿਹਾ। ਦੋ ਆਰਟੀਕਲ ਰਹਿ ਗਏ, ਆਰਟੀਕਲ 77 ਤੇ 78 ਅੱਜ ਹੀ ਡਿਸਕਸ ਕਰਾਂਗੇ, ਤੇ ਅੱਜ ਆਪਣਾ ਜਿਹੜਾ ਇਹ ਐਗਜ਼ੈਕਟਿਵ ਵਾਲਾ ਟੌਪਿਕ ਹੈਗਾ ਇਹ ਕੰਪਲੀਟ ਹੋ ਜਾਊਗਾ। ਬਸ ਸਿਰਫ ਦੋ ਲੈਕਚਰ ਰਹਿ ਗਏ, ਇਸ ਤੋਂ ਬਾਅਦ ਇੱਕ ਤਾਂ ਪ੍ਰਧਾਨ ਮੰਤਰੀ ਬਾਰੇ ਆਪਾਂ ਨੇ ਪੜ੍ਹਨਾ ਤੇ ਦੂਸਰਾ ਅਟੋਰਨੀ ਜਨਰਲ ਆਫ ਇੰਡੀਆ ਬਾਰੇ ਪੜ੍ਹਨਾ, ਫਿਰ ਇਹ ਐਗਜ਼ੈਕਟਿਵ ਵਾਲਾ ਟੌਪਿਕ ਕੰਪਲੀਟ ਹੋ ਜਾਊਗਾ। ਸੋ ਆਰਟੀਕਲ 77 ਨੂੰ ਪੜ੍ਹ ਲੈਣਾ, ਇਹਦੇ ਵਿੱਚ ਕੰਡਕਟ ਆਫ ਬਿਜ਼ਨਸ ਬਾਰੇ ਦੱਸਿਆ ਹੈ ਵੀ ਜਿਹੜੇ ਸਾਰੇ ਐਗਜ਼ੈਕਟਿਵ ਡਿਸੀਜਨ ਗਵਰਨਮੈਂਟ ਆਫ ਇੰਡੀਆ ਲੈਂਦੀ ਹੈਗੀ ਉਹ ਰਾਸ਼ਟਰਪਤੀ ਦੇ ਨਾਮ ਦੇ ਉੱਪਰ ਲੈਂਦੀ ਹੈਗੀ। ਇਹ ਜਿਹੜੀ ਮੈਂ ਗੱਲ ਹੁਣ ਤੱਕ ਤੁਹਾਨੂੰ ਬੋਲਦਾ ਰਿਹਾ ਇਹ ਆਰਟੀਕਲ 77 ਦੇ ਵਿੱਚ ਲਿਖੀ ਹੋਈ ਹੈਗੀ। ਸੋ ਤਾਂ ਕਰਕੇ ਰਾਸ਼ਟਰਪਤੀ ਹੈ ਜਿਹੜਾ ਉਹ ਬਿਜ਼ਨਸ ਹੈਗਾ ਜਿਹੜਾ ਹਾਊਸਿਸ ਦਾ ਪ੍ਰੋਪਰ ਵਧੀਆ ਤਰੀਕੇ ਨਾਲ ਚੱਲ ਸਕੇ ਉਹਦੇ ਲਈ ਰੂਲਸ ਵੀ ਡਿਫਾਈਨ ਕਰ ਸਕਦਾ ਹੈਗਾ ਉਸ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਕੰਮਕਾਰ ਦੇ ਜਿਹੜਾ ਪ੍ਰੋਪਰ ਜਿਹੜਾ ਬਿਜ਼ਨਸ ਹੈ ਕਨਵੀਨੀਅੰਟ ਟ੍ਰਾਂਜੈਕਸ਼ਨ ਦੇ ਲਈ ਇਹ ਰੂਲਸ ਨੂੰ ਰਾਸ਼ਟਰਪਤੀ ਬਣਾ ਸਕਦਾ ਹੈਗਾ। ਆਰਟੀਕਲ 78 ਅੱਜ ਦਾ ਆਖਰੀ ਆਰਟੀਕਲ ਇਹਨੂੰ ਡਿਸਕਸ ਕਰਦੇ ਆ। ਇਹਦੇ ਵਿੱਚ ਪ੍ਰਧਾਨ ਮੰਤਰੀ ਦੀਆਂ ਡਿਊਟੀਜ਼ ਬਾਰੇ ਦੱਸਿਆ ਹੈ, ਬਹੁਤ ਇੰਪੋਰਟੈਂਟ ਹੈ। ਕਹਿੰਦੇ ਇਟ ਸ਼ੈਲ ਬੀ ਦਾ ਡਿਊਟੀ ਆਫ ਪ੍ਰਾਈਮ ਮਿਨਿਸਟਰ, ਉਹਦੀ ਡਿਊਟੀ ਕੀ ਬਣਦੀ ਹੈ ਵੀ ਉਹ ਰਾਸ਼ਟਰਪਤੀ ਦੇ ਨਾਲ ਕਮਿਊਨੀਕੇਟ ਕਰੇ, ਜਿਹੜੇ ਵੀ ਕਾਉਂਸਿਲ ਆਫ ਮਿਨਿਸਟਰ ਦੁਆਰਾ ਡਿਸੀਜਨ ਲਏ ਜਾਂਦੇ ਨੇ ਉਹਨਾਂ ਦੇ ਨਾਲ ਰਾਸ਼ਟਰਪਤੀ ਨੂੰ ਉਹ ਕਮਿਊਨੀਕੇਟ ਕਰੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈਗਾ। ਤੇ ਹੁਣ ਇਹਦੇ ਵੀ ਪ੍ਰਧਾਨ ਮੰਤਰੀ ਦੇ ਅੱਗੇ ਤਿੰਨ ਚੀਜ਼ਾਂ ਦੇ ਨਾਲ ਸੰਬੰਧ ਨੇ। ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਦਾ ਪਾਰਲੀਮੈਂਟ ਦੇ ਨਾਲ ਕੀ ਸੰਬੰਧ ਹੈ, ਫਿਰ ਪ੍ਰਧਾਨ ਮੰਤਰੀ ਦਾ ਰਾਸ਼ਟਰਪਤੀ ਦੇ ਨਾਲ ਕੀ ਸੰਬੰਧ ਹੈ, ਫਿਰ ਪ੍ਰਧਾਨ ਮੰਤਰੀ ਦਾ ਕਾਉਂਸਲ ਆਫ ਮਿਨਿਸਟਰ ਯਾਨੀ ਕਿ ਮੰਤਰੀ ਪਰਿਸ਼ਦ ਨਾਲ ਕੀ ਸੰਬੰਧ ਹੈ, ਇਹਨਾਂ ਨੂੰ ਸਮਝਣਾ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪ੍ਰਾਈਮ ਮਿਨਿਸਟਰ ਦੀ ਪਾਰਲੀਮੈਂਟ ਦੇ ਨਾਲ ਕੀ ਸੰਬੰਧ ਹੈ, ਉਹ ਇਹ ਹੈਗਾ ਵੀ ਉਹ ਐਡਵਾਈਸ ਕਰ ਸਕਦਾ ਰਾਸ਼ਟਰਪਤੀ ਨੂੰ ਵੀ ਜਿਹੜਾ ਹਾਊਸ ਹੈਗਾ ਲੋਕ ਸਭਾ ਦਾ, ਠੀਕ ਹੈ, ਉਹਨੂੰ ਸਾਹਮਣ ਕਰਨਾ ਹੈ, ਠੀਕ ਹੈ, ਕੋਈ ਸੱਦ ਕੇ ਕੋਈ ਜ਼ਰੂਰੀ ਸੁਨੇਹਾ ਦੇਣਾ ਹੈ ਰਾਸ਼ਟਰਪਤੀ ਦੁਆਰਾ, ਫਿਰ ਪ੍ਰੋਰੋਗ ਛੁੱਟੀਆਂ ਕਰਨੀਆਂ ਨੇਗੀਆਂ, ਹਾਊਸ ਡਿਸੋਲਵ ਕਰਨਾ ਹੈ ਜਦੋਂ ਉਹ ਸਰਕਾਰ ਦੇ 5 ਸਾਲ ਪੂਰੇ ਹੋ ਜਾਣ, ਤਾਂ ਇਹ ਪ੍ਰਧਾਨ ਮੰਤਰੀ ਦੇ ਜਿਹੜਾ ਕੰਮ ਹੈ ਇਹ ਅੱਗੇ ਰਾਸ਼ਟਰਪਤੀ ਨੂੰ ਕਹਿ ਦੇਣਗੇ, ਪਾਰਲੀਮੈਂਟ ਦੇ ਕੰਟੈਕਸਟ ਦੇ ਵਿੱਚ ਇਹ ਜ਼ਿੰਮੇਵਾਰੀ ਬਣਦੀ ਹੈ। ਦੂਸਰਾ, ਸਰਕਾਰ ਦੀ ਜਿਹੜੀ ਗਵਰਨਮੈਂਟ ਪਾਲਿਸੀ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਫਲੋ ਦੇ ਉੱਪਰ ਅਨਾਊਂਸ ਕਰਨਾ, ਇਹ ਵੀ ਪ੍ਰਧਾਨ ਮੰਤਰੀ ਜੀ ਦਾ ਕੰਮ ਹੈ। ਫਿਰ ਅੱਗੇ ਆਪਾਂ ਗੱਲ ਕਰਦੇ ਹਾਂ ਪ੍ਰੈਜੀਡੈਂਟ ਦੇ ਨਾਲ ਕਿਹੋ ਜਿਹੇ ਰਿਲੇਸ਼ਨ ਹੈ ਪ੍ਰਧਾਨ ਮੰਤਰੀ ਦੇ, ਤਾਂ ਪ੍ਰੈਜੀਡੈਂਟ ਦੇ ਜਿਹੜੀ ਕਾਉਂਸਲ ਆਫ ਮਿਨਿਸਟਰ, ਇਹ ਮੰਤਰੀ ਪਰਿਸ਼ਦ ਤੇ ਦੇਸ਼ ਦਾ ਰਾਸ਼ਟਰਪਤੀ, ਇਹਨਾਂ ਦੋਵਾਂ ਦੇ ਵਿਚਾਲੇ ਪ੍ਰਿੰਸੀਪਲ ਚੈਨਲ ਵੱਜਦਾ ਹੈਗਾ ਦੇਸ਼ ਦਾ ਪ੍ਰਧਾਨ ਮੰਤਰੀ।
ਅਹੁਦੇ ਨੇਗੇ ਕਨਸਟੀਟਿਊਸ਼ਨ ਅਹੁਦੇ ਨੇ UPSC ਦਾ ਚੇਅਰਮੈਨ ਹੋ ਗਿਆ ਹੋਰ ਕਈ ਕਨਸਟੀਟਿਊਸ਼ਨ ਬੋਡੀਜ਼ ਹੋ ਗਈ ਉਹਨਾਂ ਦੇ ਚੇਅਰਮੈਨ ਉਹਨਾਂ ਦੀ ਅਪੁਆਇੰਟਮੈਂਟ ਕਰਨੀ ਉਹਦੇ ਵਾਸਤੇ ਰਾਸ਼ਟਰਪਤੀ ਨੂੰ ਪ੍ਰਧਾਨ ਮੰਤਰੀ ਜੀ ਐਡਵਾਈਸ ਕਰਦੇ ਨੇ ਤੇ ਇਹ ਗੱਲਾਂ ਮੈਂ ਤੁਹਾਨੂੰ ਪੜ੍ਹਾ ਚੁੱਕਿਆ ਵੀ ਜਿਹੜੀਆਂ ਬੋਡੀਜ਼ ਕਨਸਟੀਟਿਊਸ਼ਨ ਬੋਡੀਜ਼ ਆਪਾਂ ਪਿੱਛੇ ਪੜ੍ਹੀਆਂ ਨੇ ਉਹਨਾਂ ਦੇ ਜਿਹੜੇ ਹੈੱਡ ਨੇ ਉਹਨਾਂ ਨੂੰ ਕੌਣ ਅਪੁਆਇੰਟ ਕਰਦਾ ਦੇਸ਼ ਦਾ ਪ੍ਰਧਾਨ ਸੋਰੀ ਪ੍ਰੈਜ਼ੀਡੈਂਟ ਰਾਸ਼ਟਰਪਤੀ ਅਪੁਆਇੰਟ ਕਰਦਾ ਤੀਸਰੀ ਗੱਲ ਕਰਦਾ ਕਾਉਂਸਲ ਆਫ ਮਿਨਿਸਟਰ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਦੇ ਕਿਹੋ ਜਿਹੇ ਰਿਲੇਸ਼ਨ ਨੇ ਕਿਹੋ ਜਿਹੇ ਸੰਬੰਧ ਨੇ ਤਾਂ ਸਭ ਤੋਂ ਪਹਿਲੀ ਗੱਲ ਕਾਉਂਸਲ ਹੈਗੀ ਜਿਹੜੀ ਉਹ ਰਾਸ਼ਟਰਪਤੀ ਦੁਆਰਾ ਹੀ ਅਪੁਆਇੰਟ ਕੀਤੀ ਜਾਂਦੀ ਹੈ ਇਹ ਗੱਲ ਆਪਾਂ ਨੂੰ ਪਤਾ ਬਟ ਇਹਦੀ ਐਡਵਾਈਸ ਦੇ ਨਾਲ ਉਹ ਐਡਵਾਈਸ ਦਿੱਤੀ ਜਾਂਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੁਆਰਾ ਸੋ ਪੀਐਮ ਦੀ ਐਡਵਾਈਸ ਤੋਂ ਬਿਨਾਂ ਪ੍ਰੈਜ਼ੀਡੈਂਟ ਕਾਉਂਸਲ ਆਫ ਮਿਨਿਸਟਰ ਨੂੰ ਅਪੁਆਇੰਟ ਯਾਨੀ ਕਿ ਚੁਣ ਨਹੀਂ ਸਕਦਾ ਫਿਰ ਪ੍ਰਧਾਨ ਮੰਤਰੀ ਕੋਲ ਇਹ ਪਾਵਰ ਹੁੰਦੀ ਹੈ ਉਹ ਪੋਰਟਫੋਲੀਓਜ਼ ਨੇ ਉਹਨਾਂ ਨੂੰ ਰੀਸ਼ਫਲ ਕਰ ਸਕਦਾ ਯਾਨੀ ਕਿ ਮਹਿਕਮੇ ਬਦਲ ਸਕਦਾ ਹੈਗਾ ਹੁਣ ਫੋਰ ਐਗਜ਼ਾਮਪਲ ਜਿਹੜੇ ਪ੍ਰਕਾਸ਼ ਜਾਵੜੇਕਰ ਸਾਹਿਬ ਸੀਗੇ ਪਹਿਲਾਂ ਇਹ ਕੀ ਹੁੰਦਾ ਸੀ ਪਹਿਲਾਂ ਇਹ HRD ਮਿਨਿਸਟਰ ਹੁੰਦੇ ਸੀ ਬਟ ਅੱਜ ਕੱਲ੍ਹ ਇਹਨਾਂ ਕੋਲ ਕਿਹੜੀ ਮਿਨਿਸਟਰ ਸੀਗੀ ਆ ਨਵੀਂ ਸਰਕਾਰ ਦੇ ਵਿੱਚ ਇਹਨਾਂ ਕੋਲ ਕੋਈ ਹੋਰ ਮਹਿਕਮਾ ਹੈਗਾ ਇਹਨਾਂ ਕੋਲ ਦੱਸੋ ਕਿਹੜਾ ਮਹਿਕਮਾ ਹੈਗਾ ਸੋ ਏਦਾਂ ਕਰਦੇ ਕਰਦੇ 5 ਸਾਲ ਦੀ ਜਦੋਂ ਕਿਸੇ ਸਰਕਾਰ ਦੀ ਟਨੋਰ ਹੁੰਦੀ ਹੈ ਤਾਂ ਪ੍ਰਧਾਨ ਮੰਤਰੀ ਕੋਲ ਇਹ ਪਾਵਰ ਹੁੰਦੀ ਹੈ ਵੀ ਕਿਸੇ ਮੰਤਰੀ ਦਾ ਉਹ ਮਹਿਕਮਾ ਬਦਲ ਸਕਦਾ ਹੈਗਾ ਜਿਵੇਂ ਕਿ ਫਰਜ਼ ਕਰੋ ਹਰਸਿਮਰਤ ਕੌਰ ਬਾਦਲ ਜੀ ਕੋਲ ਫੂਡ ਪ੍ਰੋਸੈਸਿੰਗ ਮਿਨਿਸਟਰੀ ਹੈ ਉਹਨਾਂ ਤੋਂ ਮਿਨਿਸਟਰੀ ਨਹੀਂ ਸੰਭ ਰਹੀ ਜਾਂ ਕੁਛ ਵੀ ਹੋਰ ਕਾਰਨ ਹੈਗਾ ਉਹ ਮਹਿਕਮਾ ਉਹਨਾਂ ਦਾ ਬਦਲ ਸਕਦੇ ਨੇ ਹਰਸਿਮਰਤ ਕੌਰ ਬਾਦਲ ਜੀ ਨੂੰ ਕੋਈ ਹੋਰ ਮਹਿਕਮਾ ਵੀ ਦੇ ਸਕਦੇ ਨੇਗੇ ਇਹ ਪ੍ਰਧਾਨ ਮੰਤਰੀ ਸਾਹਿਬ ਕੋਲ ਇਹ ਪਾਵਰ ਹੈਗੀ ਇਹ ਅਥਾਰਟੀ ਹੈ ਤੀਸਰਾ ਉਹ ਕਿਸੇ ਵੀ ਮੰਤਰੀ ਨੂੰ ਕਹਿ ਸਕਦੇ ਨੇ ਵੀ ਤੂੰ ਕੰਮ ਨਹੀਂ ਚੱਜ ਨਾ ਕਰ ਰਿਹਾ ਆਪਦੇ ਮੰਤਰੀ ਦੇ ਅਹੁਦੇ ਤੋਂ ਰਿਜ਼ਾਈਨ ਦੇ ਦੇ ਨਹੀਂ ਮੈਂ ਰਾਸ਼ਟਰਪਤੀ ਨੂੰ ਕਹੂੰਗਾ ਰਾਸ਼ਟਰਪਤੀ ਤੈਨੂੰ ਮੰਤਰੀ ਦੇ ਅਹੁਦੇ ਤੋਂ ਰਿਮੂਵ ਕਰੂਗਾ ਇਹ ਤੀਸਰਾ ਰਿਲੇਸ਼ਨ ਹੁੰਦਾ ਕਾਉਂਸਲ ਆਫ ਮਿਨਿਸਟਰ ਦੇ ਨਾਲ ਪ੍ਰਧਾਨ ਮੰਤਰੀ ਦਾ ਸੋ ਇਹ ਆ ਜੀ ਆਪਣਾ ਚੈਪਟਰ ਜਾਂਦੇ ਜਾਂਦੇ ਆਪਾਂ ਕੁਝ ਕੁ ਹੋਰ ਗੱਲਾਂ ਡਿਸਕਸ ਕਰ ਲੈਣਾ ਸਭ ਤੋਂ ਪਹਿਲਾਂ ਆਪਾਂ ਕੈਬਨਿਟ ਦਾ ਰੋਲ ਕੀ ਹੈ ਇਹਦੇ ਬਾਰੇ ਪੜ੍ਹ ਲੈਣਾ ਤਾਂ ਦੇਖੋ ਇਹ ਹਾਈਐਸਟ ਡਿਸੀਜਨ ਮੇਕਿੰਗ ਬਾਡੀ ਹੈਗੀ ਆਪਣੀ ਸੈਂਟਰ ਗੌਰਮੈਂਟ ਦੀ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਵੇਂ ਕਿਵੇਂ ਕੋਈ ਵੀ ਇੰਪੋਰਟੈਂਟ ਡਿਸੀਜਨ ਹੈ ਉਹ ਕੈਬਨਿਟ ਦੀ ਸਲਾਹ ਦੇ ਬਿਨਾਂ ਨਹੀਂ ਲਿਆ ਜਾ ਸਕਦਾ ਫਿਰ ਇਹ ਪ੍ਰੈਜ਼ੀਡੈਂਟ ਦੀ ਐਡਵਾਈਜ਼ਰੀ ਬਾਡੀ ਹੈ ਕੋਈ ਵੀ ਮਤਲਬ ਡਿਸੀਜਨ ਰਾਸ਼ਟਰਪਤੀ ਨੂੰ ਦੇ ਥਰੂ ਦਵਾਉਣਾ ਏਡ ਐਂਡ ਐਡਵਾਈਸ ਉਹਨੂੰ ਕੌਣ ਕਰਦਾ ਕੈਬਨਿਟ ਕਰਦੀ ਹੈ ਇਹ ਚੀਫ ਕ੍ਰਾਈਸਿਸ ਮੈਨੇਜਰ ਵੀ ਹੈ ਤੇ ਐਮਰਜੈਂਸੀ ਸਿਚੁਏਸ਼ਨ ਨਾਲ ਡੀਲ ਕਰਦੀ ਹੈ ਫੋਰ ਐਗਜ਼ਾਮਪਲ ਕਈ ਤਰ੍ਹਾਂ ਦੀ ਕੈਬਨਿਟ ਕਮੇਟੀਆਂ ਬਣਾਈਆਂ ਜਾਂਦੀਆਂ ਜਿਵੇਂ ਕਿ ਕੈਬਨਿਟ ਕਮੇਟੀ ਆਫ ਸਿਕਿਉਰਿਟੀ ਉਹ ਜਿਹੜੀ ਕੈਬਨਿਟ ਕਮੇਟੀ ਆਫ ਸਿਕਿਉਰਿਟੀ ਹੈ ਨਾ ਜੇ ਕਿਸੇ ਦੇਸ਼ ਦੇ ਨਾਲ ਆਪਣੇ ਭਾਰਤ ਦੀ ਜੰਗ ਲੱਗੀ ਨਹੀਂ ਹੋਵੇ ਫੋਰ ਐਗਜ਼ਾਮਪਲ ਪਾਕਿਸਤਾਨ ਦੇ ਨਾਲ ਆਪਣੇ ਰਿਲੇਸ਼ਨ ਵਧੀਆ ਨੇਗੇ ਕੱਲ ਨੂੰ ਕੋਈ ਇਹੋ ਜਿਹੀ ਸਿਚੁਏਸ਼ਨ ਆ ਗਈ ਵੀ ਪਾਕਿਸਤਾਨ ਦੇ ਨਾਲ ਆਪਾਂ ਨੂੰ ਜੰਗ ਲੜਨੀ ਪੈ ਜੇ ਤਾਂ ਉਹ ਕੈਬਨਿਟ ਕਮੇਟੀ ਆਨ ਸਿਕਿਉਰਿਟੀ ਹੈਗੀ ਜਿਹੜੀ ਉਹ ਅੱਗੇ ਰਾਸ਼ਟਰਪਤੀ ਨੂੰ ਕਹੂਗੀ ਵੀ ਮਤਲਬ ਸਾਈਨ ਕਰਦੇ ਆਪਾਂ ਉਸ ਦੇਸ਼ ਦੇ ਨਾਲ ਜੰਗ ਲੜਨੀ ਹੈ ਹੋਰ ਵੀ ਕਈ ਤਰ੍ਹਾਂ ਦੀ ਕੈਬਨਿਟ ਕਮੇਟੀਜ਼ ਹੁੰਦੇ ਨੇ ਜਿਵੇਂ ਕਿ ਕੈਬਨਿਟ ਕਮੇਟੀ ਆਨ ਇਕਨੋਮਿਕ ਅਫੇਅਰ ਠੀਕ ਹੈ ਜਿਹੜਾ ਕਿਸਾਨਾਂ ਨੂੰ MSP ਮਿਲਦਾ ਹੈ ਇਹਦੇ ਨਾਲ ਇਹਦੇ ਸੰਬੰਧ ਦੇ ਵਿੱਚ ਡਿਸਕਸ਼ਨ ਉਹ ਕੈਬਨਿਟ ਕਮੇਟੀਆਂ ਜਿਹੜੀਆਂ ਹੈਗੀਆਂ ਨੇ ਇਸ ਡਿਸਕਸ਼ਨ ਇਹ ਮੈਟਰ ਦੇ ਉੱਪਰ ਆਪਣਾ ਰੋਲ ਅਦਾ ਕਰਦੀ ਨੇ ਫਿਰ ਜਿੰਨੇ ਵੀ ਫੋਰਨ ਪਾਲਿਸੀ ਤੇ ਫੋਰਨ ਅਫੇਅਰਸ ਨੇ ਉਹਨਾਂ ਦੇ ਨਾਲ ਵੀ ਕੈਬਨਿਟ ਡੀਲ ਕਰਦੀ ਹੈ ਇਹ ਇਹਦਾ ਰੋਲ ਸੀਗਾ ਤੇ ਜਾਂਦੇ ਜਾਂਦੇ ਇੱਕ ਹੋਰ ਟਰਮ ਡਿਸਕਸ ਕਰ ਲੈਣੇ ਉਹ ਹੈ ਜੀ ਕਿਚਨ ਕੈਬਨਿਟ ਇਹ ਸ਼ਬਦ ਕਈ ਵਾਰ ਪੇਪਰ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਇਹ ਕਿਚਨ ਕੈਬਨਿਟ ਕੀ ਚੀਜ਼ ਹੈ ਤਾਂ ਦੇਖੋ ਇਹਦਾ ਜ਼ਿਕਰ ਸੰਵਿਧਾਨ ਦੇ ਵਿੱਚ ਕਿਤੇ ਵੀ ਨਹੀਂ ਕੀਤਾ ਹੋਇਆ ਇਹ ਇੱਕ ਐਕਸਟਰਾ ਕਨਸਟੀਟਿਊਸ਼ਨਲ ਬਾਡੀ ਹੈਗੀ ਤਾਂ ਦੇਖੋ ਕਿਚਨ ਕੈਬਨਿਟ ਕੀ ਹੁੰਦੀ ਹੈ ਜੇ ਆਪਾਂ ਨੂੰ ਕਾਉਂਸਲ ਆਫ ਮਿਨਿਸਟਰ ਦੇ ਵਿੱਚ ਬਾਰੇ ਪਤਾ ਤੇ ਆਪਾਂ ਨੂੰ ਕੈਬਨਿਟ ਮਿਨਿਸਟਰ ਬਾਰੇ ਪਤਾ ਤਾਂ ਇਸ ਕਿਚਨ ਕੈਬਨਿਟ ਨੂੰ ਸਮਝਣਾ ਕੋਈ ਵੀ ਔਖੀ ਗੱਲ ਨਹੀਂ ਤਾਂ ਦੇਖੋ ਆਪਾਂ ਕੈਬਨਿਟ ਬਾਰੇ ਗੱਲ ਕਰ ਰਹੇ ਸੀ ਵੀ ਕਾਉਂਸਲ ਆਫ ਮਿਨਿਸਟਰ ਜਿਹੜੇ 70-80 ਬੰਦੇ ਹੁੰਦੇ ਨੇ ਉਹਨਾਂ ਵਿੱਚੋਂ 15-20 ਜਿਹੜੇ ਮੋਸਟ ਇੰਪੋਰਟੈਂਟ ਮਿਨਿਸਟਰ ਹੁੰਦੇ ਨੇ ਜਿਹਨਾਂ ਕੋਲ ਬਹੁਤ ਹੀ ਇੰਪੋਰਟੈਂਟ ਜਿਹੜੇ ਮੰਤਰਾਲੇ ਹੁੰਦੇ ਨੇ ਮਿਨਿਸਟਰੀ ਹੁੰਦੇ ਨੇ ਉਹਨਾਂ ਨੂੰ ਦੇਣੀਆਂ ਹੁੰਦੀਆਂ ਨੇ ਉਹਨਾਂ ਨੂੰ ਚੁਣਿਆ ਜਾਂਦਾ ਐਜ਼ ਏ ਕੈਬਨਿਟ ਮਿਨਿਸਟਰ ਤੇ ਇਹ ਜਿਹੜਾ ਕੈਬਨਿਟ ਹੁੰਦੀ ਹੈ ਇਹ ਹਾਈਐਸਟ ਡਿਸੀਜਨ ਮੇਕਿੰਗ ਬਾਡੀ ਹੁੰਦੀ ਹੈ ਹੁਣ ਇਸ ਕੈਬਨਿਟ ਦੇ ਵਿੱਚੋਂ ਯਾਨੀ ਕਿ ਇਹਨਾਂ 15-20 ਬੰਦਿਆਂ ਦੇ ਵਿੱਚੋਂ ਵੀ 2 ਤੋਂ ਲੈ ਕੇ 4 ਇਹੋ ਜਿਹੇ ਬਾਹਲੇ ਖਾਸ ਬੰਦੇ ਹੁੰਦੇ ਨੇ ਪ੍ਰਧਾਨ ਮੰਤਰੀ ਦੇ ਜਿਨ੍ਹਾਂ ਦੀ ਸਲਾਹ ਬਿਨਾਂ ਉਹ ਕੋਈ ਡਿਸੀਜਨ ਲੈਂਦਾ ਹੀ ਨਹੀਂ ਹੈਗਾ ਉਹਨੂੰ ਕਿਚਨ ਕੈਬਨਿਟ ਕਹਿੰਦੇ ਨੇਗੇ ਜਾਂ ਇਨਰ ਕੈਬਨਿਟ ਵੀ ਕਹਿੰਦੇ ਨੇ ਤੇ ਇਹ ਪ੍ਰਧਾਨ ਮੰਤਰੀ ਨੂੰ ਅਸਿਸਟ ਕਰਦੇ ਨੇਗੇ ਕੋਈ ਵੀ ਕਰੂਸ਼ੀਅਲ ਡਿਸੀਜਨ ਲੈਣਾ ਹੋਵੇ ਜਿਵੇਂ ਕਿ ਮੋਦੀ ਸਾਹਿਬ ਦੇ ਸੱਜੀ ਤੇ ਖੱਬੀ ਬਾਂਹ ਕੌਣ ਨੇ ਇੱਕ ਸ਼ਾਹਜੀ ਨੇ ਤੇ ਦੂਸਰਾ ਰਾਜਨਾਥ ਸਿੰਘ ਇਹ ਐਗਜ਼ਾਮਪਲ ਹੈਗੀ ਕਿਚਨ ਕੈਬਨਿਟ ਦੀ ਠੀਕ ਹੈ ਸੋ ਕਿਚਨ ਕੈਬਨਿਟ ਦਾ ਬਹੁਤ ਵਾਰ ਵਰਤੋਂ ਹੈ ਇੰਦਰਾ ਗਾਂਧੀ ਦੇ ਸਮੇਂ ਵੀ ਕਿਚਨ ਕੈਬਨਿਟ ਹੁੰਦੀ ਸੀ ਉਹਨਾਂ ਦੇ ਕਾਫੀ ਜਿਹੜੇ ਜਮੀ ਨੇੜਲੇ ਮੰਤਰੀ ਹੁੰਦੇ ਸੀਗੇ ਜੋ ਕਿ ਇੰਨੇ ਕੁ ਜ਼ਿਆਦਾ ਇੰਪੋਰਟੈਂਟ ਸੀ ਇਹਨਾਂ ਦੀ ਸਲਾਹ ਤੋਂ ਬਿਨਾਂ ਤਾਂ ਇੰਦਰਾ ਗਾਂਧੀ ਜਾਂ ਮੋਦੀ ਸਾਹਿਬ ਕੰਮ ਕੋਈ ਫੈਸਲਾ ਲੈਂਦੇ ਹੀ ਨਹੀਂ ਹੈਗੇ ਉਹ ਕਿਚਨ ਕੈਬਨਿਟ ਅਖਵਾਉਂਦੀ ਹੈਗੀ ਸੋ ਇਹ ਸੀ ਆਪਣਾ ਅੱਜ ਦਾ ਲੈਕਚਰ ਲੈਕਚਰ ਥੋੜਾ ਲੰਬਾ ਵਗ ਗਿਆ ਬਟ ਇੰਪੋਰਟੈਂਟ ਸੀਗਾ ਧਿਆਨ ਨਾਲ ਇਹਨੂੰ ਪੜ੍ਹਿਓ ਤੇ ਮਿਲਦਾ ਕੱਲ੍ਹ ਨੂੰ ਨਵੇਂ ਲੈਕਚਰ ਦੇ ਨਾਲ ਧੰਨਵਾਦ